ਮੈਂ ਇਜ਼ਾਫਾ ਕੀਤਾ ਵਾ ਟਾ ਦਾ ਓਏ ਹੋਏ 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 ਸਾਰੇ ਗਾਮਾ ਪਾ ਦਾ ਟਾ ਨਹੀਂ ਸਾ ਜਿਹਨੂੰ ਪੁੱਛ ਲਿਆ ਤੇ ਤੂੰ ਹੁਣ ਸਾਨੂੰ ਜ਼ਲੀਲ ਕਰਨਾ ਇਹ ਸੱਚ ਕੜਬੜਾ ਸਿੱਧਾ ਕੜਬੜਾ ਕੜਬੜਾ ਤੇਰੀ ਈਦ ਕਿੱਦਾਂ ਗੁਜ਼ਰੀ ਏਦਾਂ ਅੱਛਾ ਜੀ ਏਦਾਂ ਹੀ ਗੁਜ਼ਰੀ अस्सलामुअलैकुम नाज़रीन टी टाइम में ईद के बाद फौरन खुशामदीद है आपको लव यू लव यू लव यू लव यू उम्मीद करते हैं आपकी ईद बहुत अच्छी गुजरी की वो कला रहा खड़ा कला मेरा उम्मीद करते हैं आपकी ईद बहुत अच्छी गुजरी होगी यकीनन क्योंकि ईद से मैं तड़ातड़ प्रोग्राम अपलोड किए ने चार चार घंटे बाद तीन तीन घंटे बाद तबाही फिर गई है भला की है नहीं असी नाज़रीन ईद तो पहले ना असी तबाही फेरी मैं सारे दी तीन प्रोग्राम पहले दिन दे तीन प्रोग्राम तुझे रोटी नहीं खान दे रहा करोड़ कर नहीं जान दे रहा आखिरी तीन दिन चार दिन रात दे दो दो बजे ईद दे पहले दिन का प्रोग्राम कर रहे हैं जो ईद पढ़ के आगे वेखना असी रात नूं तीन बजे कर रहे हैं ना आए ईद का लेना है तो सब पता लग रहा है कि करैक्टर ईद वाले दिन नहीं है जिधर बत्ती बंद हुई तो वह करके एडिटर नूं मैं कहा घर नहीं जान देना इत्थे करना एडिट वो एडिट करके चांद रात को सारे दे गए ने मैं अपलोड कर दिता वा हूँ एक सुबह 9 बजे अपलोड होना सी एक 12 बजे मुशायरा होना सी रात को 7 बजे टी टाइम होना सी ताडे वीरे दी अख शाम को 5 बजे खोल रही ते सारे दिन कोई प्रोग्राम नहीं अपलोड होया अपलोड ही नहीं होया मेरा भरा दर्जी ओ मेरे तो घट थकिया आहो यकीन कर ते मैं एक फिर 5:30 कीता दूआ फिर मैं 10:30 6:30 कीता तीआ फिर मैं 12 बजे करके मैं तुहाडा घर पूरा करता मैं बराबर करता साफ बराबर करता मैं कौन साहब ने ते ओ कौन साहब अक्सर गैबा ना जिक्र हुंदा रहिंदा यासर मेरा दोस्त लाहौर वाला यासर निगम इहनूं मैं कहा ना ला मैं हुण यासर अली कहना इहनूं यासर अली अपना पोले खान क्या बात है पोले खान साडा वजदान भाई हाँ वजदान मेरी नस नस में वजदान भाई कैमरे च आ रहे तुसी इधरों मेरे बेलिया वजदान तेरे को ऐ साडे नाल नहीं ऐ यासर मेरा यार उधर वाले थोड़े दिन पहले नहीं मैं जिक्र किया कि राणा यासर ते ओ हाजी साहब ते अमर रफी ते बॉबी देवल ते सारे मैं दस्या नहीं सी राणा यासर कित्थों राणा वा डीशा माइनर इन दे ते तू एफ चार पे जाइए लो जी नादरीन अच्छा आ वेखी हुण नादरीन इक तरह मैं मजे की गल दसा मद होई मैनू कुछ लोग इंस्ट्रूमेंट वजाउंदे ने उहनां दे मूंह सिर विंगे नहीं हुंदे कुछ गाउण च वी इदां ही ने मतलब गौन च भी कुछ ऐसे ने मतलब मूह नहीं विंगा एक्सप्रैशन का चक्कर जो है वह विंगा नहीं होंगे एक्सप्रैशन देने ली के जिमें तुसी कह लो कि होना गाना अख लड़ी बद मैडम मैडम नूरजा की नक वो एक्सप्रैशन सी कई एक्सप्रैशन तो गाने तो हर चीज़ तो अलावा मूह विंगा हो रहा होंगे है ना मतलब कि लाइक कुछ कुछ इदा के कुछ साजीने भी ने सजिंदे यानी वजाउण वाले चीजा म्यूजिशियंस भाई तुसी जिहड़ियां चीजा वजा रहे हो तुसी अगले नूं पचाओ फीलिंग नूं पहुंची जे तुसी मूंह ते सिद्धा रखो सही गल उहनां दे आले दुआले दो दो चार चार पांच पांच फुट बंदा डरदा नहीं पैंदा मैं तुहानूं दस्सदा क्यों पहले नॉर्मल आम बंदा इदां भी वजा लव्या देखो सर विग ला लो ना जरा नहीं नहीं पहले आ देखो बाद च लाउणा देखो
ज्यादा ज्यादा तुम्हें की रिस्पॉन्स है तुम मैं की देना देखो तू ही इंजन कर जी पीस बजाओ तो मैं दसिया आ देखो बस क्या क्या मैं फिर ऐसा बंदा बजाएगा जिन्हों आप नू बहुत पता लग गया कि मैं बजाना आता अगला मन्ने ना मन्ने उन्हों आप नू यकीन हो गया कि मेरे अर्गा कोई नहीं बजाता तो उन्हें हूं अगले नू मनाउणा वा के भाई तू मान के भी मैं सही बजा रहा सही है ना सही। सारे नू बैठा कही जाता साहबा कहता हाँ भाई किनू किनू केड़ा केड़ा मानता भी मैं बजाना आता एक बंदा कहता जी मैं नहीं मानता कहता तू खसमा नू खा होर कोई मैं खसमा नू खा करता है तो बहुत आला नुकसान ये हिसाब ना लो जी हुण तुसीं जरा बिग ला बिग बॉस दसो पहियां पहियां ते चिट्टे आ गए भाई तू भी बेटे सारे नहीं मरे बिच बिच बच भी गए गए तू भी पा दे चल लग रहे मोगली मोगली यार तेन मैं क्या तू बाजा बजा तू वो जरा बन फुला बन गए तू आ लै छड़ दे आ पा लो जी नादरी ना मैं ब्रिटिश रिदम वाला बुला लिया ब्रिटिश एम्पायर दा म्यूजिशियन लो जी नादरी हम असं तुम दसांगे के ना ऐसे म्यूजिशियन जेडे मान लिया उन्होंने कि असी म्यूजिशियन ऐ उन्होंने बजाना घट समझा बहुता वा यही गाना क्या वा सच्ची हो ये जो इल्म होता है ना ये बस उसकी कर्म नवाजी है रियाजत रूस से कुछ नहीं आता जी क्या कहने का ये आपके समाज होगी ना वाह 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 ओके जियो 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 क्या हुआ क्या हुआ क्या था क्या हुआ क्या हुआ वाह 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 हालांकि इन गल है गल इन गल लेकिन उन्होंने सुना घाटा समझा बहुत बस इधर थले रख के भी की चका रखी की
नहीं खाता मटर। अच्छा उत्ते वेखना इधर देखना उत्ते कि वेखना ए सुर दे हिसाब ना ए अख लड़ी पतो बड़ी चलो एनी गल। अच्छा फिर अगो आ हा हा ये दुआएं हैं, बस दुआएं, ये दुआएं हैं। अच्छा चल नहीं बाज करना ये सिर्फ बुजुर्गों का कर्म है। अच्छा छड़ता, ये सिर्फ बुजुर्गों का कर्म है, ये सीखने से नहीं आता, दुआ है, दुआ है। ओ यार तू बाद च 15 मिनट बह के सारिया गल्लां इक वारी दस ली सानू भाई, यार आओ बाद च दस ली, मजा क्यों खराब करी जा रहे, एडा अच्छी जगह कह के बिच छड्ड के, ये सिर्फ दुआ है बस यार। वाह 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 वाह, क्या बात है खान साहब, वाह, ओहो ओहो ओहो, वाह वाह, क्या कह रहे हैं, वाह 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 वाह। आखरी बारी है नारे, तुसी मैं देखना भी इधर की है, आ देखना आ देखना। ले आ की है, कुछ भी नहीं, मुझे इतने कर दे हो गया। अच्छा हुण मैडम ने किया हाय हाय अख, ते हुण ले दस, ते जिथे चार ने कठिया ने कहता क्या बात है, उत्थे छड़ के स्क्रिप्ट शुरू कर लेना, आ देखना जरा ला भी तुसी चारा ने कहना के क्या कहने, जड़े नहीं जदों आवे ना। सिर्फ दुआ है बस, सिर्फ दुआ है और कुछ नहीं, सिर्फ दुआ, ये दुआ लग जाए तो दुआ लग जाती है बस, ये दुआ का काम है बस, बस दुआ का, मैं कुछ नहीं, मैं कुछ नहीं हूँ, खुदा रसूल की कसम है मैं कुछ नहीं, गल तो नहीं सही है बिल्कुल। अच्छा आ देखो ना अच्छा छड़ता फिर ले, यानी 3.5 मिनट का गाना वा 19 घंटे ला देने। अच्छा हूं बिच ऐ सही नहीं बजा रहा, तो इन भी झाड़ना वा नाल, ते नाल तो नाल भी मूह करके सिर भी नहीं होन देना, तो इन झाड़ना भी है नाल, देखो ना एक्सप्रेशन चेंज, इधर गुस्सा पहले नाल ही इधर नाल ही करके मैं एल शार्प तुम्हें मैंने सिखाया नहीं था, एल शार्प एक्स एक्स माइनर डब्ल्यू
मेजर जी बिल्कुल वो बजाओ। हमने अपनी मुसीकी हके लाई लागा सी पिछे उन्होंने मगर लगे रही है सारे। क्या बात है खासो क्या भी भाई 12 सौ बना दिए हैं तो हुन असि पागल हां 12 दे 12 ही असि जहाज बना लिया लोकां ने बाद च बैरी जहाज बना लिया चंद ते चले गए असि 13वां क्यों नहीं बना सकदे। ओहो क्या बात है खासो वड्डी दुनिया। मैं इजाफा कीता वा टा दा ओए होए होए सारे गामा पा दा टा नहीं सा सारे गामा पाधा नीटा सा मैं सा नी मी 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 और टा दोनों का मैंने इजाफा किया सारे गामा पाधा नी मीटा सा मीटा सा अच्छा अभी नाजरीन मैं तो दस आ की आ की है इन हम बजाना कितना वेखना की काम अल्लाह मैं ऐसे ऐसे म्यूजिशियन वेखे ने कसम हाथों पता उन्होंने मुंह तो पता ही नहीं ते मौत पा देंगे ने ऐसा ऐसा काम करना ऐसे ऐसे तोबा तोबा बाबा जी का क्लिप जे थोड़ा चला ओहो वाह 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 चलो लेकिन मैं सही गल कर रहा यार वैसे मजा ले रहे हैं ऐसे आर्टिस्ट बजाते भी बहुत अच्छा बहुत अच्छा बजाते हैं असल में होता क्या है मैं मजाक कर रहा था असल में आपकी फीलिंग साथ में अटैच होती ये फील होती है क्या आपकी बॉडी भी उसमें अटैच होगी उसमें इन्वॉल्व होगी तो वो अच्छा होगा सर फीलिंग तो है ये शोखी भी थोड़ी होती है अच्छा हम कई देखो ना एक मतलब की लगे आ देखो ना की आउते की नजर आ गए उन्हें कल भी मना किया झाती लाइट चेंज करती के पता की खान साहब बैठा हुआ मिंट कवाड काम किली की मजा आया अच करते करते ना अरे देखो ए भी गल हुंदी ना जदों तुसीं कॉमेडी उदों ते तुसीं हर गल ते इहनूं पा लो कलेश कि यार तुसीं की पंज बंदे बैठे आपस विच सियाणे बाणे चौलां मार रहे इत्थे भी कलेश पै गई ठीक है ना यार तुसीं की पंज जणे बैठे तुसीं आ इदां कीता इदां कीता अगे तुसीं इहनूं गोडे नूं फड़िया तां इत्थे भी पै गई तुसी की कर लेकिन तुसी देखो जेडे वड्डे दिल वाले आर्टिस्ट ने ना जिदा लाइक एक बंदा गुलाम अली साहब की कॉपी कर रहा उन्होंने सामने बैग लोगों ने की मेजर साहब के सामने खान साहब के सामने नजर देंगे ने कहने यार आर्ट आ ठीक है ना इन दूजे पास ला जाओ एडे महान बंदे की मैं लेकिन दिलों से इज्जत कर रहे ना अपना फन दिखा रहा जी टैलेंट अच्छा उस्ताद जी जो इमरान खान साहब म्यूजिशियन होंगे इमरान खान साहब ये राग लली सुना रहा हूं ये काम ज
नहीं था, ये एक कर्म था बस। सीमा ने आगे सुनो। और ये सुर इसका नहीं है, ये बड़े बंदे ऐसे हैं, एक सुर इधर सा लगा के दाल ले जाते हैं। अभी खान साहब आपने कहां से सीखा है? और मैं ये आता है बस, सीखा नहीं जाता। कहां से आता है? ये नहीं सीखा जाता। कहां से? मैं मेरे उस्ताद जो है वो मेरा जमाना उस्ताद है। अच्छा ऐ जिन कोई गल लगे तो कोई गल जो साथ कोई रहना जी सीखा कितों जी जमाना उस्ताद है जी ठोकरा खा करके सीखे ले मैं आपको जो सुनाने लगा ये राग इमन कल्याण है आप बताए जरा। लेकिन शुभाष श्री साहब बड़े अच्छे म्यूजिशियन भी ने सिंगर भी ने होते हैं बड़े। ये गाना आपने सुना होगा रुके रुके से खत्म रुक के बार बार चले। ये लगता है सारे प्रोग्राम में कॉपीराइट बजेगा। कुछ नहीं आता मुझे यकीन नहीं, नहीं हमें पता है क्या करना साहब जी। सनी देओल साहब कर दे। सनी देओल साहब ओए ये तुमको राग भैरवी सुनाता हूं। हां मेरे वो की टाड़ी बनाए थे आओ उसमें ना मजा आवे ना। ओए होए होए अच्छा सर जी वैसे एक्सप्रेशन की जी गल की लवो कि मैं सुन दो एडा सुरीला काम वो थोड़ा जा मेरा एक मतलब माड़ा जहा गल बने उतो रोक के भाषण शुरू कर देना। मैं हां अगर मैं उस तरह का ही हाँ समझ वाला उस फैमिली का उस घर का ते मैं कहंगा हा की मेरे भरा ने जगह कहती है। ते अगर भैन मैं वैसे बैठा पैसे दे के आया मैं बाजौक आदमी हाँ ते मैं ते भैन हथी पै जाऊंगा। ते भाई ये सारिया गल्ला मैनू मैसेज कर दी मेरा नंबर ला ले मैनू गाना पूरा सुनना रोकना नहीं समझ आई ना जी। गोरे बजांदे ने ना ओहो गोरे बड़े बड़े मैं काले भी बजांदे ने ऐसे ऐसे हर रंग दा बड्डा बंदा बजांदा गोरे दी नहीं गल हैगी। उन्हें वजदान भाई ने उस्ताद ने छड्डिया। अरे वजदान भाई वजदान भाई बहुत अच्छा है। ईद कैसी कैसी गुजरी? बहुत जबरदस्त बेहतरीन। तो तेरी कैसी गुजरी? बेहतरीन गुजरी उस्ताद जी। लो जी ए शख्सा भैन ए शख्सा जेड़ा मेरी हिस्ट्री जानता सारी वाह ए मैं ए बंदा जेना लोकी कहंदे ना यार माशाल्लाह जानी भाई ये वो है एडा किते फलां चार बंदे एनू पता के मैं मेरा की हिसाब किताब हुंदा सी हिस्ट्री ओनू पता नालो नाल डिलीट कर दे हैं नालो नाल डिलीट कर दे करो हिस्ट्री रिसाइकल भी ए मेरी रिसाइकल भी बंबा इंतहा चेक करो मैं सारे पूछा भाई किसी ने क्योंकि 5-7 दस दिन बाद सैलरी मिलनी है 26-27 तारीख नूं ठीक है
ਤੇ ਹੁਣ 20 ਤਰੀਕ ਦੀ ਇਹਦਾ ਜਾਂ 21 ਦੀ ਆ ਤੇ ਕਿਸੇ ਨੂੰ ਕੋਈ ਸੈਲਰੀ ਚੋਂ ਪੈ ਇਹਨੇ ਵੀ ਕਿਹਾ ਜੀ ਮੈਨੂੰ ਅੱਧੀ ਦੇ ਦਿਓ ਇਹਨੇ ਵੀ ਕਿਹਾ ਮੈਨੂੰ ਅੱਧੀ ਦੋਨੋਂ ਸਰ ਮੈਂ ਕਿਹਾ ਫਰੀਦ ਕੋ ਪੈਸੇ ਜਾ ਨਹੀਂ ਉਸਤਾਦ ਜੀ ਉਫੇ ਨਾ ਵਰਤੇ ਜਾਂਦੇ ਆ ਉਹ ਲੱਖ ਲਾਣਾ ਕਿ ਨਹੀਂ ਦਾ ਫਰੀਦ ਦਾ ਵਰਤੇ ਜਾਂਦੇ ਕਹਿੰਦਾ ਉਸਤਾਦ ਜੀ ਤੇ ਫਿਰ ਮੈਂ ਬਾਅਦ ਚ ਇਕੱਠੇ ਲੈ ਲਾਂਗਾ ਤੇ ਈਦ ਰੋ ਪਿੱਟ ਕੇ ਬੱਚਿਆਂ ਨਾਲ ਜਿੱਦਾਂ ਇਹਨੇ ਕੱਢੀ ਆ ਲੇਕਿਨ ਨਹੀਂ ਇਸ ਜਵਾਨ ਦੇ ਬੱਚੇ ਨੇ 10,000 ਵੀ ਨਹੀਂ ਐਡਵਾਂਸ ਲਿਆ ਯਾਰ ਵੇ ਇਸ ਲਈ ਤਾਂ ਕਹਿ ਰਹੇ ਇੰਜ ਨਾ ਗਏ ਇੰਜ ਅੱਛਾ ਮੈਂ ਇਹ ਸੋਚ ਕੇ ਕਿਹਾ ਸੀ ਮੈਨੂੰ ਐਡਵਾਂਸ ਨਹੀਂ ਮੈਨੂੰ ਈਦ ਦੇਣ ਨਹੀਂ ਈਦ ਭਾਈ ਮੈਂ 1 ਰੁਪਏ ਨਹੀਂ ਕਿਸੇ ਨੂੰ ਦਿੱਤੀ 1 ਰੁਪਏ ਦਿੱਤੀ ਉਹਦੀ ਵਜ੍ਹਾ ਆ ਮੈਂ ਅੱਲਾ ਦਾ ਸ਼ੁਕਰ ਆ ਇਸ ਈਦ ਤੇ ਨਾ ਮੈਂ ਬਹੁਤ ਈਦ ਦੇ ਦਿੱਤੀ ਇਹਨਾਂ ਨਾਲੋਂ ਕਰੋੜ ਕਰੋੜ ਗੁਣਾ ਜ਼ਿਆਦਾ ਜਿਨ੍ਹਾਂ ਨੂੰ ਜ਼ਰੂਰਤ ਸੀ ਨਾ ਮੈਂ ਸਾਰੀ ਉਹਨਾਂ ਨੂੰ ਦੇ ਠੀਕ ਹੈ ਨਾ ਫਿਰ ਗੱਲ ਹੋ ਗਈ ਤੇ ਮੈਂ ਦੱਸੀ ਆ ਨਹੀਂ ਤੇ ਮਾਸ਼ਾਅੱਲਾ ਇਦਾਂ ਦਾ ਇਹਨਾਂ ਜੋ ਇੱਕ ਦਾ ਚਵਲ ਹੋਏਗਾ ਜਿਹੜਾ ਸੋਚੇਗਾ ਉਸਤਾਦ ਨੇ ਈਦ ਨਹੀਂ ਦਿੱਤੀ ਅਦਰਵਾਈਜ਼ ਸਾਰੇ ਵੱਡੇ ਜ਼ਰਫ ਦੇ ਬੰਦੇ ਨੇ ਦਿੱਤੀ ਆ ਤੇ ਗੱਡੀ ਧਵਾਉਣ ਦੀ ਨਿੰਨਾ ਹਟਦੇ ਉਸ ਵਿਚਾਰੇ ਕੋਲ ਪੈਣ ਦੇਖੋ ਮੇਰੀ ਗੱਲ ਸੁਣ ਇਹਨਾਂ ਦੀਆਂ ਮਾਸ਼ਾਅੱਲਾ ਸੈਲਰੀਆਂ ਅੱਛੀਆਂ ਅੱਜ ਕੋਲੋਂ ਚਵਲਾ ਮਾਰ ਰਿਹਾ ਭਾਈ ਅੱਜ ਕੋਲੋਂ ਗੱਡੀ ਮੈਂ ਨਹੀਂ ਧਵਾਉਂਦਾ ਮੇਰੀ ਗੱਲ ਸੁਣ ਯਾਰ ਤੁਸੀਂ ਗੱਡੀ ਤੂੰ ਧਵਾ ਲੈ ਈਦ ਮੈਂ ਦੇਣੀ ਯਾਰ ਜਿਹਨੂੰ ਈਦ ਦਿੱਤੀ ਉਹਦੇ ਕੋਲ ਘਾ ਘਟਾਇਆ ਹਾਜੀ ਨੂੰ ਫੋਬੀਆ ਵਾ ਗੱਡੀ ਧੋਣ ਦਾ ਹਾਜੀ ਧੁੱਪਾਂ ਲੱਗੀਆਂ ਹੋਣਗੀਆਂ ਗੱਡੀ ਨੂੰ ਧੋਏਗਾ ਜਦੋਂ ਬਾਰਿਸ਼ ਦਾ ਮੌਸਮ ਆਏਗਾ ਰੋਜ਼ ਧੋਣ ਲੱਗ ਪਏ ਇਹ ਕਿਹੜੀ ਲੌਜਿਕ ਆ ਮੈਂ ਕਹਿੰਦਾ ਹਾਜੀ ਸਾਹਿਬ ਆ ਬਾਰਿਸ਼ ਉਹ ਕੁਛ ਨੀ ਇਹ ਧੋ ਕੇ ਹਟਦਾ ਦਸਤੀ ਬਾਰਿਸ਼ ਹੋ ਜਾਂਦੀ ਜਦੋਂ ਬਾਰਿਸ਼ਾਂ ਰੁਕ ਜਾਂਦੀਆਂ ਦੋ ਦੋ ਮਹੀਨੇ ਧੋਂਦਾ ਹੀ ਨੀ ਇੱਕ ਬੰਦੇ ਨੂੰ 1500 ਈਦ ਦਿੱਤੀ ਤੇ ਉਹਨੂੰ ਕਹਿੰਦਾ ਡੇਰੀ ਡੇਰਾ ਗਾਜ਼ੀ ਖਾਨ ਤੋਂ ਮੈਨੂੰ ਕਲਮੀ ਛੋਰਾ ਲਿਆ ਦੇ ਯਾਰ ਏਦਾਂ ਈਦ ਦਿੱਤੀ ਇਹਨਾਂ ਨੇ 1500 ਰੁਪਏ ਦੇ ਕੇ ਉਹਦੇ ਕੋਲ ਕੰਮ ਵੀ ਲੈ ਲਿਆ ਮੈਨੂੰ ਕਹਿੰਦੀ ਮੈਨੂੰ ਕਲਮੀ ਛੋਰਾ ਲਿਆ ਦੇ ਉਹ ਕਲਮੀ ਨਿੱਕੀ ਜੀ ਇੱਥੋਂ ਲੈ ਗਿਆ ਨਾਲ ਇਹਨੂੰ ਬਰਾਉਣ ਚ ਲਾ ਗਿਆ ਤੂੰ ਤੇਰੀ ਮੇਰੀ ਹੋ ਰਹੀ ਬਹਿਸ ਅਸੀਂ ਮੁੱਦੇ ਹੀ ਮੁੱਦਈ ਆ ਮੁੱਦੀ ਮੁੱਦਈ ਜਮਾਲੋ ਠੀਕ ਆ ਇਹ ਕਰੈਕਟਰ ਹੈਗਾ ਬਾਹਰ ਦਾ ਅੱਜ ਮੁਨਸਫ ਹੋ ਜਾ ਸੋਹਣਿਆ ਇਹੋ ਆ ਠੀਕ ਆ ਜੀ ਤੂੰ ਆਪਣਾ ਕੋਈ ਮੁਨਸਫ ਲੈ ਗਿਆ ਚਲੋ ਇਹਨੂੰ ਗੱਲ ਭੈਣ ਮੈਂ ਤੁਹਾਨੂੰ ਮੇਰੇ ਨਾਲ 15 ਸਾਲ ਹੋ ਗਏ ਇਸ ਤੋਂ ਜ਼ਿਆਦਾ ਹੀ ਹੋ ਗਏ ਹੋਣੇ ਤੁਸੀਂ ਦੱਸੋ ਮੇਰੇ 'ਚ ਕੋਈ ਸ਼ੇਖਾਂ ਦੀ ਹਰਕਤ ਸ਼ੇਖਾਂ 'ਚ ਕੀ ਮਸ਼ਹੂਰ ਆ ਕੰਜੂਸੀ ਖਾਣ ਪੀਣ ਦਾ ਘਾਟਾ ਲੁਕੋ ਲੈਣਾ ਯਾਨੀ ਇਹ ਨਿਜ਼ਾਮ ਕੰਜੂਸੀ ਟੈਪ ਹਰ ਪਹਿਲੂ 'ਚ ਤੂੰ ਕਿੰਨੀ ਕੁ ਦੇਖੀ ਚੱਲ ਤੈਨੂੰ ਤੇਰੀ ਮਾਂ ਦੀ ਕਸਮ ਹੀ ਸਹੀ ਦੱਸਣਾ ਇਹਦਾ ਯਾਰ ਯਾਸਰ ਸਾਹਿਬ ਆ ਵੇਖੋ ਤੁਸੀਂ ਮੰਨਣਾ ਨਹੀਂ ਯਾਰ ਉਹਨੂੰ ਸੁਣ ਤੇ ਸਹੀ ਜੈਨਨ ਗੱਲ ਕਰਦਾ ਪਿਆ ਠਹਿਰ ਜਾ ਸੁਣ ਤੇ ਸਹੀ ਇਹਦੀ ਕੋਈ ਗੱਲ ਨਹੀਂ ਸੁਣ ਤੇ ਸਹੀ ਐਸੇ ਨਹੀਂ ਤੇ ਮੈਂ ਹਾਲੇ ਤੱਕ ਸ਼ੱਕ 'ਚ ਆ ਕਿ ਸ਼ੇਖ ਹੈ ਵੀਰ ਕਿ ਨਹੀਂ ਹੈ ਕਿਉਂਕਿ ਉਹ ਵਾਲੀ ਕੋਈ ਖਸਰਾ ਯਾਰ ਮੈਂ ਖੁੱਲੇ ਖਰਚ ਤੇ ਵੀ ਸ਼ੱਕ 'ਚ ਪੈ ਜਾਂਦਾ ਮੈਂ ਅੱਛਾ ਗਾ ਕੇ ਵੀ ਸ਼ੱਕ 'ਚ ਪੈ ਜਾਂਦਾ ਮੈਂ ਕਿਸੇ ਪਾਸੋਂ ਸ਼ੇਖ ਨਹੀਂ ਯਾਰ ਮੈਂ ਗਾਣਾ ਚੰਗਾ ਗਾ ਲਵਾਂ ਤਦ ਕਹਿੰਦੇ ਤੂੰ ਸ਼ੇਖ ਨਹੀਂ ਮੈਂ ਰੋਟੀ ਚੰਗੀ ਖਵਾ ਦਵਾਂ ਕਿਸੇ ਦਾ ਸ਼ੇਖ ਨਹੀਂ ਯਕੀਨ ਆ ਸਿਰ ਤੇ ਰੱਖ ਕੇ ਕਹੋ ਤੁਸੀਂ ਸੱਚ ਬੋਲਣ ਦੇ ਯਾਰ ਇਹਨੂੰ ਛੱਡ ਦੋ ਅੱਛਾ ਜਦੋਂ ਤੁਹਾਡੀ ਦੁਕਾਨ ਤੇ ਅਸੀਂ ਆਏ ਤੁਹਾਡੀ ਦੁਕਾਨ ਤੇ ਅਸੀਂ ਆਏ ਤੁਸੀਂ ਆਪ ਆਪਣੇ ਹੱਥੀ 2 ਦਰਜਨਾਂ ਵਿੰਗਸ ਮਗਾਏ ਇੱਕ ਮਿੰਟ ਇੱਕ ਵਿੰਗਸ ਬਚ ਗਿਆ ਇਹਨਾਂ ਨੇ ਕਿਹਾ ਓਏ ਬੇਟੇ ਇਹਨੂੰ ਪੈਕ ਕਰ ਦੇ ਇਹ ਕੀਤਾ ਕਿ ਨਹੀਂ ਕੀਤਾ ਅੱਛਾ ਇਹਨੂੰ ਆਦਤ ਆ ਕਫਾਇਆ ਸ਼ਾਇਰ ਇਹ ਪਤਾ ਕੀ ਇਹ ਸਮਝਦਾ ਕਿ A to Z ਕਾਮੇਡੀ ਕਰਨੀ ਹੈ ਇਹਨੂੰ ਇਹ ਨਹੀਂ ਪਤਾ ਕਿ ਵਿੱਚ ਠੀਕ ਵੀ ਹੋ ਜਾਣਾ ਵਾ ਮੈਂ ਉਹਨੂੰ ਇੱਕ ਗੱਲ ਪੁੱਛੀ ਉਹਨੂੰ ਪੂਰਾ ਜਵਾਬ ਤੇ ਲੈ ਲਾ ਉਹਦੇ ਕੋਲੋਂ ਉਸ ਤੋਂ ਬਾਅਦ ਫਿਰ ਮੈਂ ਤੇਰੀ ਗੱਲ ਪੁੱਛਦਾ ਫਿਰ ਤੂੰ ਜਿੱਦਾਂ ਮਰਜ਼ੀ ਨੂੰ ਪੁੱਛ ਲਈ ਚੱਲਾ ਕਿਤੇ ਦੱਸੋ ਜੀ ਪੰਜ ਤੁਸੀਂ ਜਰਾ ਦੱਸੋ ਨਹੀਂ ਸੱਚੀ ਮੁੱਚੀ ਹਟ ਕੇ ਇਸ ਮਜ਼ਾਕ ਤੋਂ ਹਟ ਕੇ ਗੱਲ ਕਿ ਮੈਂ ਨਹੀਂ ਦੇਖੀ 15-18 ਸਾਲਾਂ ਵਿੱਚ ਮੈਂ ਨਹੀਂ ਦੇਖਿਆ ਕਿ ਇਸ ਬੰਦੇ ਵਿੱਚ ਉਂਝ ਦੀ ਕੋਈ ਚੀਜ਼ ਪਾਈ ਜਾਵੇ ਜਿਵੇਂ ਸ਼ੇਖ ਖਾਲੀ ਜੇਬ ਵੀ ਹੁੰਦੀ ਸੀ ਤਾਂ ਵੀ ਨਹੀਂ ਇਹਨੇ ਵੇਖੀ ਫੇਰ ਵੀ ਇੰਜ ਕਿ ਭੁੱਖ ਵੇਖੀ ਹੋਵੇ ਕਦੀ ਨੀਅਤ ਰੱਜੀ ਹੁਣ ਸੁਣੋ ਇਹ ਭੈਣ ਹੁਣੀ ਅੱਧਾ ਫੈਸਲਾ ਬਾਅਦ ਜਾਣਦਾ ਕਿ ਇਹ ਚੀਮਾ ਵਾ ਲੇਕਿਨ ਇਹ ਕਹਿੰਦਾ ਸੀ ਚੀਮੇ ਆ ਲਓ ਜੀ ਤੁਸੀਂ ਸਾਡੇ ਡੇਰੇਦਾਰ ਤੇ ਫੈਸਲਾ ਕਰ ਲਓ ਠਹਿਰ ਜਾ ਇੱਕ ਮਿੰਟ ਭੈਣ ਡੇਰੇਦਾਰੀ ਵੇਖ ਲਓ ਤੁਸੀਂ ਮੇਰੇ ਨਾਲ ਡੇਰੇ ਚੱਲੋ ਤੁਹਾਡਾ ਡੇਰਾ ਹੁੰਦਾ ਹੀ ਕੋਈ ਨਹੀਂ ਕਿ ਅਸੀਂ ਗੱਲ ਆ ਜਾ ਕੇ ਖੰਭੇ ਦੇ ਥੱਲੇ ਬਹਿ ਜਾਣਾ 3-4 ਉਹ ਨਿਜ਼ਾਮ ਲੈ ਕੇ ਕੀ ਢੋਲ ਸ਼ੇਖਾਂ ਦਾ ਕੀ ਡੇਰਾ ਹੁੰਦਾ ਇਹ ਟੌਪਿਕ ਛੱਡ ਯਾਰ ਟੌਪਿਕ ਮੈਂ ਇਹਦੇ ਤੋਂ ਇੰਨਾ ਅੱਕ ਗਿਆ ਲੋਕਾਂ ਵਿਚਾਰਿਆਂ ਦਾ ਕੀ ਹਾਲ ਯਾਰ ਤੇ ਤੁਸੀਂ ਮੰਨੋ ਫਿਰ ਸਾਨੂੰ ਯਾਦ ਹੈ ਤੁਸੀਂ ਚੀਮੇ ਮੰਨੋ ਦਾ ਡੇਰਾ ਨਹੀਂ ਹੁੰਦਾ ਅਕੈਡਮੀ ਹੁੰਦੀ ਹੈ ਯਾਰ ਤਾਰਾ ਡੇਰਾ ਨਾਂ ਦੇ ਨਾਂ ਹੁੰਦਾ ਲਾਹੌਰ ਹੀ ਸੀ ਤੇ ਲਾਹੌਰ ਯਾਸਰ ਹੁੰਦਾ ਸੀ ਫਿਰ ਹਾਈ ਸਾਹਿਬ ਦੀ ਹਾਈ ਸਾਹਿਬ ਦੀ ਅੰਮੀ ਟੈਪ ਕਰੈਕਟ ਲੈਣ ਛੱਡਣ ਨਹੀਂ ਜਾਣਾ ਕਿਸੇ ਨੂੰ ਹਾਜੀ ਕੋ ਪਹੁੰਚ ਜਾਓ ਤੇ ਹਾਜੀ ਤੁਹਾਨੂੰ ਚਾਹਵਾਂ ਵੀ ਪਿਆਏਗਾ ਹਾਜੀ ਕੱਪ ਵੀ ਧੋਏਗਾ ਹਾਜੀ ਸਾਰਾ ਗਾਹਾਂ ਵੀ ਕੀ ਖਾਣਾ ਪੀਣਾ ਇਹ ਸੀ ਫਿਰਨ ਤੁਰਨ ਵਾਲੇ ਕਰੈਕਟਰ ਯਾਨੀ ਜਿੱਥੇ ਵੀ ਆਣਾ ਪਹੁੰਚ ਗਏ ਠੀਕ ਹੈ ਨਾ ਸਹੀ ਗੱਲ ਸਹੀ ਅੱਲਾ ਮਾਫੀ ਦੇ ਉੱਥੇ ਗੱਡੀ ਧਵਾਉਣੀ ਸਰਵਿਸ ਸਟੇਸ਼ਨ ਤੇ ਅਸੀਂ ਖਲੋਣਾ ਉਹਨੂੰ ਕਹਿਣਾ ਉਹਨੇ ਕਹਿਣਾ 500 ਰੁਪਇਆ ਲੈਣਾ
ਉਹਨੂੰ 200 ਦੇ ਕੇ ਨਾਲ ਆਪ ਧਵਾਉਣੀ ਗੱਡੀ ਇਹ ਸ਼ੇਖ ਵਾਲੇ ਕੰਮ ਨਹੀਂ ਤੁਸੀਂ ਯਾਸਰ ਸਾਹਿਬ ਆਪ ਯਾਰ ਇਹ ਤਾਂ ਹੋ ਸਕਦਾ ਉਹ ਯਾਰ ਕੇ ਅਸੀਂ ਮੈਂ ਕਾਮੇਡੀ ਕਰਨ ਦਾ ਸਤਾ ਜੀ ਹੁਣ ਤੁਸੀਂ ਨਹੀਂ ਕੀਤਾ ਤੂੰ ਨਹੀਂ ਕਾਮੇਡੀ ਕਰਨ ਦਿਆ ਤੁਸੀਂ ਗੱਡੀ ਨਹੀਂ ਧੋਤੀ ਤੂੰ ਅੱਛਾ ਮੇਰੀ ਗੱਲ ਸੁਣ ਤੂੰ ਆਪਣੀ ਫੈਮਿਲੀ ਦੇ ਮੇਨ ਜਿਹੜਾ ਬੰਦਾ ਨਾ ਉਹਦੇ ਹੱਥ ਰੱਖ ਕੇ ਨਹੀਂ ਕਾਮੇਡੀ ਕਰ ਰਿਹਾ ਲੈ ਅਮਾਨ ਸਾਹਿਬ ਵੱਡੀ ਦੁਨੀਆ ਨੇ ਕਹਿ ਅਮਾਨ ਸਾਹਿਬ ਦੇ ਮੂੰਹ ਤੇ ਮੈਂ ਅਮਾਨ ਸਾਹਿਬ ਮੇਰੇ ਇਤਰਾਮ ਦੀ ਜਗ੍ਹਾ ਵਾ ਤੁਸੀਂ ਨਹੀਂ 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 ਸਲਾਉਲਾ ਇਤਰਾਮ ਦੀ लागे तो लागे में जिथे समुंदर पैंदा ना उथे दी 8000 टिकट आ ਅਸੀਂ ਸਮੁੰਦਰ ਦੇ ਸਭ ਤੋਂ ਨਜ਼ਦੀਕ ਵੀ ਦੇਖ ਲਈਏ ਨਾ ਤੇ ਕਰਾਚੀ ਦੂਰ ਹੀ ਨਹੀਂ ਤੇ ਕਰਾਚੀ ਦੀ 8000 ਟ੍ਰੇਨ ਦੀ ਇੱਕ ਬੰਦੇ ਦੀ ਟਿਕਟ ਆ ਉਧਰ ਹੀ ਗਏ ਥੇ ਕਲਿਪਟਨ ਕਲਿਪਟਨ ਦਾਣੇਦਾਰ ਤੇ ਗਿਆ ਸਾ ਜਾਂ ਸਾਦੀ ਤੇ ਨਹੀਂ ਕਲਿਪਟਨ ਗਏ ਕਿੱਥੇ ਬੀਚ ਭੇਜ ਇਸਲਾਮਾਬਾਦ ਦਾ ਮਜ਼ਾਰ ਹੈ ਬੀਚ ਭੇਜ ਤੈਨੂੰ ਕੋਈ ਥੱਲੇ ਦੇ ਜਾਂਦਾ ਬੀਚ ਕਹਿੰਦੇ ਆ ਇੱਕ ਤੇ ਹੁੰਦਾ ਨਾ ਨੀਚ ਇਹ ਉਸ ਤੋਂ ਥੋੜਾ ਵੱਡਾ ਹੁੰਦਾ ਬੀਚ ਹੋਤੀ ਜੋ ਕਹਿੰਦੇ ਨੀ ਬਿਜ ਬਿਜ ਹਾਂ ਭੜੇਲ ਹਾਂਜੀ ਉਹਨੂੰ ਥੋੜਾ ਚਵਲ ਹਾਂਜੀ ਉਰਦੂ ਮੈਂ ਕਰ ਲਓ ਬੀਚ ਉੱਥੇ ਗਿਆ ਸੀ ਤੂੰ ਹਾਂਜੀ ਉੱਧਰ ਗਏ ਬੀਚ ਸਮੁੰਦਰ ਤੇ ਗਏ ਸੀ ਭੈਣ ਕਸ਼ਤੀ ਦੇ ਵਿੱਚ ਅਸੀਂ ਕਿਹੜੇ ਸ਼ਹਿਰ ਚ ਸਿਆਲਕੋਟ ਸਿਆਲਕੋਟ ਬਣਾਇਆ ਨਵਾਂ ਹਾਂਜੀ ਸਿਆਲਕੋਟ ਨਵਾਂ ਸਿਆਲਕੋਟ ਯਾਰ ਕਿੱਥੇ ਤੈਨੂੰ ਮੈਂ ਕਿਹਾ ਸੀ ਇਨਵੈਸਟ ਕਰ ਲਾ ਇੱਥੇ ਦੋ ਚਾਰ ਦਰਿਆ ਲਾਇਆ ਫੈਸਲਾਬਾਦ ਲਿਆਂਦੇ ਸੀ ਉਹ ਪਤਾ ਨੀ ਕੌਣ ਪਤਾ ਨੀ ਕੌਣ ਪੀ ਪੰਜਾਬੀ ਚ ਬੋਲੀ ਆ ਇੱਥੋਂ ਗਾੜੀ ਮੈਂ ਗਏ ਉਰਦੂ ਕਾ ਤੋਂ ਕਲਟਸ ਲੈ ਕੇ ਗਏ ਦੇਖਾ ਚਾਰ ਮੈਨੇਜਰ ਸਾਤ ਜਣੇ ਤੁਮ ਕੈਸੇ ਪੂਰੇ ਆ ਗਏ ਉਸਮੇ ਕਲਟਸ ਮੈਂ ਸਾਤ ਜਣੇ ਕੈਸੇ ਆਤੇ ਇੱਕ ਡਿੱਗੀ ਮਿਸ ਹੋ ਗਿਆ ਤਾਂ ਡਿੱਗੀ ਜਿਹੜੀ ਡਿੱਗੀ ਸੀ ਉਹ ਕਿੱਥੇ ਚਲੀ ਗਈ ਕਰਾਚੀ ਡਿੱਗੀ ਥੋੜੀ ਚੁੱਕੀ ਸੀ ਡਿੱਗੀ ਟੋਟਲ ਡਿੱਗੀ ਨਹੀਂ ਸੀ ਥੋੜੀ ਕੌਣ ਕੌਣ ਗਿਆ ਥਾ ਮੈਂ ਤੀਨ ਮੇਰੇ ਕਜ਼ਨ ਦੋ ਹੋਰ ਮੇਰੇ ਕਜ਼ਨ ਇੱਕ ਹੋਰ ਮੇਰਾ ਕਜ਼ਨ ਸੱਚੀ ਗੱਲ ਦੱਸਤੀ ਮਾਮੂ ਦਾ ਬੇਟਾ ਗੱਲ ਨਹੀਂ ਕੁੰਡੀ ਪਾਈ ਕੋ ਮੱਛੀ ਫੜੀ ਕੁੰਡੀ ਮੈਂ ਪਾਈ ਸੀ ਕੁੰਡੀ ਨਾ ਮੇਰੀ ਹੋਲੀ ਹੋਲੀ ਅੱਛਾ ਮੈਂ ਕਿਹਾ ਚੱਲ ਕੋ ਮਛਲੀ ਫੜਦੇ ਆ ਉਹ ਪਾਈ ਮਛਲੀ ਦੀ ਜਗ੍ਹਾ ਤੇ ਮਛਲਾ ਬਣ ਗਿਆ ਮਛਲਾ ਹਾਂ ਮਛਲਾ ਫਸ ਗਿਆ ਵੱਡਾ ਹਾਂਜੀ ਵੱਡਾ ਮਛਲਾ ਅੱਛਾ ਮਛਲਾ ਨਹੀਂ ਹੁੰਦਾ ਉਸ ਕੋ ਕਹਿੰਦੇ ਬੜੀ ਮਛਲੀ ਫਸ ਗਈ ਹਾਂਜੀ ਬੜੀ ਉਹੀ ਮਛਲੀ ਮਛਲੀ ਦਾ ਬੰਦਾ ਕੋਈ ਨਹੀਂ ਹੁੰਦਾ ਕੁੰਡੀ ਹੋਤੀ ਹੈ ਨਾ ਕੁੰਡੀ ਕੋ ਪਕੜਾ ਉਸਨੇ ਝਟਕਾ ਲਗਾਇਆ ਮਛਲੀ ਨੇ ਹਾਂਜੀ ਬਸ ਫਿਰ ਮਛਲਾ ਬਣ ਗਿਆ ਫਿਰ ਤੂੰ ਮਛਲਾ ਬਣ ਗਿਆ ਉਧਰ ਮੈਂ ਤੋਂ ਅੰਦਰ ਗਿਆ ਇਹ ਇੱਕ ਬਾਬਾ ਵੀ ਲੈ ਗਿਆ ਪਾਣੀ ਤੁਹਾਨੂੰ ਜ਼ੋਰ ਲਾਂਦੀ ਹੈ ਅਸੀਂ ਭਾਈ ਇੱਕ ਸੁੱਟੀ ਕੁੰਡੀ ਉਹ ਸਾਡੀ ਕਸ਼ਤੀ ਜਾਮ ਹੋ ਗਈ ਉੱਥੇ ਹੀ ਖਲੋ ਗਈ ਉਹ ਭਾਈ ਵੱਡੇ ਮਗਰਮੱਛ ਦੇ ਮੂੰਹ ਚ ਫਸ ਗਈ ਉਹ ਐ ਨੂੰ ਖਿੱਚੇ ਕਸ਼ਤੀ ਸਾਡੀ ਐ ਨੂੰ ਜਾਵੇ ਕਿੱਥੇ ਭਾਈ ਫਿਰ ਕਿਹੜੀ ਜਗ੍ਹਾ ਤੇ ਫਿਰ ਇਹ ਜੀ ਇੱਧਰ ਹੀ ਸਿਆਲਕੋਟ
ਉਧਰ ਹੀ ਮਮਾ ਕਦੀ ਕਰਾਚੀ ਕਦੀ ਸਿਆਲਕੋਟ ਭਾਈ ਉੱਥੇ ਹੀ ਹੈ ਤੁਮ ਕਰਾਚੀ ਫੈਸਲਾਬਾਦ ਤੋਂ ਕਾਤੇ ਗਏ ਸੀ ਤੁਸੀਂ ਉਹ ਕਹਿੰਦਾ ਟ੍ਰੇਨ ਤੇ ਕਿ ਠਹਿਰ ਜਾ ਟ੍ਰੇਨ ਨਹੀਂ ਸਿਆਲਕੋਟ ਕੇ ਕਰਾਚੀ ਸਿਆਲਕੋਟ ਸਿਆਲਕੋਟ ਹਾਂਜੀ ਸਿਆਲਕੋਟ ਸਮੁੰਦਰ ਤੇ ਹਾਂਜੀ ਉਧਰੋਂ ਫਿਰ ਉਹਨਾਂ ਨੇ ਖੜਿਆ ਸਾਨੂੰ ਭਾਈ ਵੀ 24-21 ਸਾਲ ਉਹਨਾਂ ਨੇ ਕਿਹਾ ਸੀ ਤੁਹਾਨੂੰ ਵੱਡੀ ਬ੍ਰਾਂਚ ਤੇ ਲੈ ਕੇ ਜਾਣਾ ਅਸੀਂ ਹਾਂਜੀ ਅਸੀਂ ਨਾ ਅਸਲ ਚ ਅੱਛਾ ਉਧਰੋਂ ਤੁਸੀਂ ਕਰਾਚੀ ਗਏ ਹਾਂ ਉੱਥੇ ਸਾਨੂੰ ਏਜੰਟ ਮਿਲਿਆ ਉਹਨੇ ਕਿਹਾ ਜੀ ਬੀਚ ਇੱਧਰ ਆ ਅਸੀਂ ਉਧਰੋਂ ਉਹਨੇ ਡੰਕੀ ਲਾ ਕੇ ਨਾ ਹਾਂ ਜੀ ਡੰਕੀ ਲਾ ਪਾਕਿਸਤਾਨ ਚ ਡੰਕੀ ਲਾ ਰਹੇ ਪਾਕਿਸਤਾਨ ਦੇ ਅੰਦਰ ਹੀ ਡੰਕੀ ਲਾ ਕੇ ਨਾ ਸਿਆਲਕੋਟੋਂ ਕਰਾਚੀ ਪਹੁੰਚਾ ਭਾਈ ਉਹ ਡੰਕੀ ਵਾਲਾ ਹੀ ਕੰਮ ਸੀ ਅਸੀਂ ਜਿੰਨੀ ਖਤਰਨਾਕ ਜਗ੍ਹਾ ਤੇ ਗਏ ਨਾ ਕਹਿੰਦੇ ਉੱਥੇ ਇੰਗਲਿਸ਼ ਫਿਲਮਾਂ ਦਾ ਸ਼ੂਟ ਹੁੰਦਾ ਵਾ ਉਸ ਸਮੁੰਦਰ ਤੇ ਸ਼ੂਟ ਮਤਲਬ ਹਾਂ ਜੀ ਵੀਡੀਓ ਬਣਦੀ ਆ ਉੱਥੇ ਬੜਾ ਖੌਫਨਾਕ ਸੀ ਅੱਲਾ ਖੌਫਨਾਕ ਖੋਪਨਾ ਕਿਹੜੀ ਜਗ੍ਹਾ ਤੇ ਕਿੱਥੇ ਸਿਆਲਕੋਟ ਯਾਰ ਕਹਿ ਤੇ ਰਿਹਾ ਉਹਨੇ 20 ਦਫਾ ਕਹਿ ਸਿਆਲਕੋਟ ਕਿਤੇ ਛੋਟਾ ਵਾ ਅੰਨਿਆਂ ਨੂੰ ਪਤਾ ਉੱਥੇ ਸਮੁੰਦਰ ਹੈ ਤੈਨੂੰ ਫਿਰ ਬਾਰ ਬਾਰ ਪੁੱਛਦੇ ਆ ਤੇ ਛੋਟਾ ਨਹੀਂ ਲੇਕਿਨ ਐਡਾ ਵੱਡਾ ਵੀ ਨਹੀਂ ਜਿੱਡਾ ਵੱਡਾ ਇੱਕ ਸਾਡਾ ਕਜ਼ਨ ਸੀ ਬੜੇ ਥੋੜੇ ਦਿਨ ਦਾ ਉਹਨੂੰ ਅਸੀਂ ਕਿਹਾ ਰਿਹਾ ਪੈ ਉਹ ਭਾਈ ਉਹਨੇ ਜ਼ਿੱਦ ਕੀਤੀ ਉੱਥੇ ਫਿਰ ਜਦੋਂ ਕਸ਼ਤੀ ਚੱਲੀ ਅੱਗੋ ਪਾਣੀ ਉੱਚਾ ਕਲਮੇ ਪੜਦਾ ਫਿਰੇ ਉੱਥੋਂ ਫਿਰ ਕਸ਼ਤੀ ਚ ਜਿਹੜੇ ਸ਼ਹਿਰ ਚ ਖੋਪ ਆਂਦਾ ਨਾ ਜਦੋਂ ਤੇ ਸਿਆਲਕੋਟ ਸਿਆਲਕੋਟ ਮਿਲੇ ਉਹ ਤੋਂ ਅੱਗੇ ਸਾਨੂੰ ਸਮੁੰਦਰ ਵੱਲ ਨੂੰ ਲੈ ਗਏ ਕਾਹਤੇ ਲੈ ਕੇ ਗਏ ਸੀ ਸਿਆਲਕੋਟੋਂ ਉਹਦੇ ਚ ਵਿੱਚੋ ਬੀਚ ਲੈ ਗਏ ਸੀ ਨਹੀਂ ਕਸ਼ਤੀ ਦੀਆਂ ਟ੍ਰੇਨ ਚ ਕੱਚ ਗਏ ਇਹ ਪਹਿਲੇ ਟ੍ਰੇਨ ਸੀ ਨਹੀਂ ਨਹੀਂ ਟ੍ਰੇਨ ਨਹੀਂ ਸੀ ਪਹਿਲੇ ਉਹ ਜਿਹੜੀ ਗੱਡੀਆਂ ਧੁੰਨਦੇ ਆ ਭਾਰੀ ਗੱਡੀਆਂ ਜਿਹੜੀਆਂ ਉਲਟਦੀਆਂ ਨਹੀਂ ਆ ਜੀਪਾਂ ਉਹ ਜੈਂਟ ਆਇਆ ਵਾ ਉਹ ਕਹਿੰਦਾ ਇੰਨੇ ਵਜੇ ਨਾ ਤੁਸੀਂ ਉਹ ਭਾਰੀ ਦੇ ਥੱਲੇ ਲੁਕ ਜਾਣਾ ਵਾ ਸਾਰਿਆਂ ਨੇ ਸਿਆਲਕੋਟੋਂ ਕਰਾਚੀ ਜਾਣ ਲਈ ਹਾਂਜੀ ਕਰਾਚੀ ਜਾਣ ਲਈ ਭਾਈ ਅਸੀਂ ਇਦਾਂ ਕਰਕੇ ਕਹਿੰਦਾ ਇੱਕ ਨਾ ਚਿੱਟੀ ਜੀ ਲਾਈਟ ਹੋਣੀ ਆ ਕਹਿੰਦਾ ਉਹ ਲਾਈਟ ਨਾ ਤੁਹਾਡੇ ਤੇ ਪਵੇ ਸਮੁੰਦਰ ਤੇ ਬੀਚ ਤੇ ਜਾਣਾ ਸੌਖਾ ਤੇ ਨਹੀਂ ਭਾਜੀ ਇੱਕ ਬੰਦਾ ਮਾਰਿਆ ਵੀ ਗਿਆ ਐਵੇਂ ਭਾਈ ਅਸੀਂ ਗੱਲ ਕਰਨੀ ਨੀ ਚਾਹੀਦੀ ਮਰ ਗਿਆ ਮਰ ਗਿਆ ਉਹ ਭਲਾ ਕੀ ਹੋਇਆ ਥੱਲੇ ਸੀ ਆਰਮੀ ਦੀਆਂ ਗੱਡੀਆਂ ਲੰਘਣ ਤੇ ਉੱਥੇ ਨਾ ਸਾਨੂੰ ਜੈਂਟ ਕਵੇ ਬਹਿ ਜਾਓ ਆਪਣੀ ਜ਼ਬਾਨ ਛੜ ਛੜਵਾ ਸਿੰਗਵਾ ਕੰਨ ਫੜੀ ਉਹਨੇ ਹੱਥ ਉਹ ਸਾਡੇ ਬੰਦਿਆਂ ਨੂੰ ਸਮਝ ਨਹੀਂ ਆਈ ਉਹਨੇ ਭਾਈ ਇੱਕ ਟਪਕਾਇਆ ਜਿਹੜਾ ਸ਼ੁਰੂ ਹੁੰਦਾ ਸੀ ਉਹ ਜਦੋਂ ਉਹਨਾਂ ਨੇ ਵੇਖਿਆ ਉਹ ਕਹਿੰਦਾ ਠੜ ਛਣਵਾ ਉਹ ਕਹਿੰਦਾ ਕਹਿੰਦਾ ਬਹਿ ਜਾਓ ਸਾਰੇ ਬਹਿ ਗਏ ਬਚ ਗਏ ਆਰਮੀ ਨੰਗ ਯਾਰ ਸਿਆਲਕੋਟ ਜਾ ਕੇ ਬੋਲੀ ਕਿ ਉਹ ਤੇ ਬੋਲਦੇ ਨੇ ਉਹ ਬੈਠਾ ਹੋ ਤੇ ਜਾਦਾ ਮੁੰਡਾ ਪਾਣੀ ਦਾ ਨਹੀਂ ਜਾਂਦਾ ਜੰਟ ਕੋਈ ਬਾਹਰ ਦੱਸ ਉਹ ਖਵਾਨੀ ਸੀ ਖਵਾਨੀ ਖਵਾਨੀ ਜੰਟ ਵਿੱਚ ਖੜਿਆ ਯਾਰ ਬਕਰ ਖਵਾਨੀ ਸੀ ਨਹੀਂ ਸਿਆਲਕੋਟ ਖਵਾਨੀ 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 ਸਿਆਲਕੋਟ ਚ ਸਮੁੰਦਰ ਹੈਗਾ ਵਾ ਉਹ ਸਮੁੰਦਰ ਚ ਯਾਰ ਉਹ ਤੇ ਦੋ ਬੰਦਾ ਇੱਕ ਮੇਰੇ ਨਾਲ ਦੇ ਮੁੰਡੇ ਨੇ ਕੁੰਡੀ ਸੁੱਟੀ ਉਹ ਵਿਚਾਰੇ ਦੀ ਕੁੰਡੀ ਚ ਯਾਮਾ ਫਸ ਗਏ ਕੀ ਫਸ ਗਿਆ ਯਾਮਾ ਕਿੱਥੇ ਉਹ ਕਿਤੇ ਰੋੜ ਕੇ ਆਉਂਦੇ ਆ ਸੀ ਸਮੁੰਦਰ ਚ ਪਾਈ ਉਹਨੂੰ ਪਤਾ ਹੀ ਨੀ ਚੱਲ ਸਰਾਬ ਵਾਲੇ ਪਾਸੇ ਨਾ ਤਰਕਿਆ ਸੀ ਨਾ ਉਸਤਾਦ ਸਰਾਬ ਵਾਲੇ ਪਾਣੀ ਚ ਨਹਾ ਕੇ ਆਏ ਤੇ ਉਹਨੂੰ ਬੀਚ ਲੱਗ ਰਿਹਾ ਵਿੱਚ ਯਾਮਾ ਕਿੱਦਾਂ ਆ ਸਕਦਾ ਉਹ ਸਰਾਬ ਚ ਰੋੜ ਕੇ ਆਇਆ ਫਿਰ ਅਸੀਂ ਬੜੇ ਚਿੱਲੇ ਕੱਟੇ ਹੀ ਹਾਂ ਬੀਚ ਤੇ ਜਾਣ ਲਈ ਤੂੰ ਕਹਿੰਦੇ ਆ ਲੈ ਲੈ ਅੱਛਾ ਤੇ ਛਲ ਕਿੰਨੀ ਕਿੰਨੀ ਉੱਚੀ ਸੀ ਛਲ ਇਦਾਂ ਲੱਗਦਾ ਸੀ ਫਰੀਦ ਬਾਦਸ਼ਾਹ ਜੀ ਦਾ ਕੰਧ ਨਹੀਂ ਉੱਤੇ ਫਰੀਦ ਬਾਦਸ਼ਾਹ ਆਹੋ ਮੇਰੀ ਗੱਲ ਤੇ ਸੁਣ ਫਰੀਦ ਬਾਦਸ਼ਾਹ ਆਹੋ ਗੱਲ ਤੇ ਸੁਣ ਫਰੀਦ ਉਹਨਾ ਇਦਾਂ ਪਾਣੀ ਉੱਤੇ ਨੂੰ ਆਉਂਦਾ ਸੀ ਉਹ ਜਿਹੜਾ ਮੇਰਾ ਕਜ਼ਨ ਕਲਮੇ ਪੜਨ ਦਿਆ ਸੀ ਉਹ ਡਰਦੇ ਮਾਰੇ ਨਾਲ ਇੱਥੋਂ ਚਾਹ ਚਾਹ ਨਾਲ ਚਲਾ ਗਿਆ ਅੱਛਾ ਤੂੰ ਉਹ ਨਹੀਂ ਪਾ ਕੇ ਜਿਹੜਾ ਪੈਰਾਂ 'ਚ ਪਾ ਕੇ ਜਾਈਦਾ ਉਹ ਕੀ ਕਹਿੰਦਾ ਆਹੋ ਸਵਿਮਿੰਗ ਕਰਨ ਵਾਸਤੇ ਜਿਹੜਾ ਹੁੰਦਾ ਨਹੀਂ ਸਕੇਟਿੰਗ ਤੇ ਆਉਂਦੀ ਨਹੀਂ ਕਾਸਟਿਊਮ ਜਿਹੜਾ ਵਾ ਉਹ ਜਿਹੜਾ ਸਮੁੰਦਰ 'ਚ ਪੈਰਾਂ 'ਚ ਪਾ ਕੇ ਜਾਂਦੇ ਨੇ ਉਹ ਜੈਕਟ ਜੀ ਨਹੀਂ ਲੱਤਾਂ ਨਾਲ ਅੱਛਾ ਉਹ ਜਿਹੜਾ ਉਪਰ ਨਾ ਹਾਂ ਉਪਰ ਇੰਜਨ ਜਾ ਕੇ ਉਪਰ ਨਾ ਉਹ ਪਾਈ ਉਹ ਮਹਿੰਗਾ ਬੜਾ ਸੀ ਕੰਮ ਹਾਂ ਅਸੀਂ ਐਵੇਂ ਕਹੀਏ ਉਹ ਮਹਿੰਗਾ 100 ਰੁਪਏ ਬੰਦੇ ਦਾ ਮੰਗਦੇ ਸੀ ਉਹ 100 ਰੁਪਏ ਹਾਂਜੀ ਪੁੱਛਿਆ ਸੀ ਵੀ ਕਿੱਥੇ ਕਿਹੜੀ ਜਗ੍ਹਾ ਤੇ ਉੱਥੇ ਹੀ ਸਿਆਲਕੋਟ ਆਹੋ ਹਾਂਜੀ ਫਟਾਫਟ ਕੱਢੋ ਇਹ ਸਮੁੰਦਰ ਚ ਦੋ ਖੋਤੇ ਨਵਾਣੇ ਸਮੁੰਦਰ ਦਾ ਪਾਣੀ ਬਦਲਿਆ ਉਹਨਾਂ ਨੇ ਮੈਂ ਤੈਨੂੰ ਇੱਕ ਗੱਲ ਦੱਸ ਹਰ ਹਫ਼ਤੇ ਬਦਲਦੇ ਆ ਹਰ ਹਫ਼ਤੇ ਬਾਅਦ ਬਦਲਦੇ ਆ ਡੇਲੀ ਮੇਰਾ ਖਿਆਲ ਬਦਲਦੇ ਹੁੰਦੇ ਉਹਨੇ ਗਰਮੀਆਂ ਡੇਲੀ ਬਦਲਦੇ ਹਲੇ ਮੌਸਮ ਥੋੜਾ ਠੀਕ ਆ ਨਾ ਸੀਜ਼ਨ ਚ ਗਰਮੀਆਂ ਦੇ ਰੁਕਣਾ ਟੂਪਾਂ ਵੀ ਮਿਲਦੀਆਂ ਉੱਥੇ ਤੈਨੂੰ ਇੱਕ ਗੱਲ ਦੱਸਦਾ ਘੇਰੇ ਨਾ ਬੰਨ ਨਹੀਂ ਆਪਣੇ ਨਾ ਇਹ ਨਾ ਸਮੁੰਦਰ ਦੇ ਪਾਣੀ ਦਾ ਟੇਸਟ ਹੋਰ ਤਰ੍ਹਾਂ ਦਾ ਹੁੰਦਾ ਤੂੰ ਪੀਤਾ ਪੀਤਾ ਨਹੀਂ ਮੂੰਹ ਨੂੰ ਵੱਜਣਾ ਪੈਂਦਾ ਕੀ ਹੁੰਦਾ ਨਹੀਂ ਤੁਹਾਨੂੰ ਕਿਹਨੇ ਕਿਹਾ ਆਪਣੇ ਗੈਸ ਕਿਦਾਂ ਪੁੱਛ ਰਹੇ ਆ ਤੈਨੂੰ ਤੇ ਤੁਹਾਨੂੰ ਆਪਾਂ ਪੁੱਛ ਰਹੇ ਆ ਨਮਕੀਨ ਹੁੰਦਾ ਵਾ ਸਮੁੰਦਰ ਦਾ ਪਾਣੀ ਤੁਸੀਂ ਕਿੱਦਾਂ ਕਹਿ ਲੈਂਦੇ ਮੈਂ ਕਈ ਵਾਰੀ ਮੇਰੇ ਨਹਾਉਂਦਿਆਂ ਮੂੰਹ 'ਚ ਜਾਂਦਾ ਹੀ ਆ ਪਾਣੀ ਉਹ ਸਮੁੰਦਰੀ ਮੈਂ ਰੰਗ ਕਰਾਈ
ਨਹਿਰੀ ਲੈ ਰਹੀਆਂ ਸਮੁੰਦਰ ਦਾ ਜਿਹੜਾ ਟੇਸਟ ਹੁੰਦਾ ਨਾ ਉਹ ਹਲਕਾ ਹਲਕਾ ਨਮਕੀਨ ਹੁੰਦਾ ਹਲਕਾ ਹਲਕਾ ਨਮਕੀਨ ਮੈਂ ਕੀ ਕਹਿੰਦੇ ਹਾਂ ਮੈਂ ਤਾਂ ਕੀ ਕਹਿੰਦੇ ਹਾਂ ਸਰ ਤੁਸੀਂ ਜ਼ਿਆਦਾ ਨਮਕੀਨ ਕਿਹਾ ਆ ਜ਼ਿਆਦਾ ਅਸੀਂ ਵੀ ਸੁਣਿਆ ਇਹ ਵੀ ਉਹਨਾਂ ਨੂੰ ਕਸਮ ਹੈ ਨਹੀਂ ਥੋੜਾ ਜਿਹਾ ਹੁੰਦਾ ਵਾ ਮੈਨੂੰ ਲੱਗਦਾ ਇਹਨੇ ਇੱਕ ਅੱਧਾ ਵਿੱਚ ਕਿਸੇ ਸੀਟੀ ਵੱਜੀ ਹੋਣੀ ਕਿਸੇ ਦੀ ਇਹਨੇ ਉਹ ਪੀਤਾ ਅੱਛਾ ਪਾਣੀ ਬੜਾ ਸਾਫ ਹੁੰਦਾ ਹੈ ਪੱਥਰ ਪੱਥਰ ਪੁੱਥਰ ਵੀ ਹੋਣੇ ਉੱਥੇ ਬੜੇ ਪੱਥਰ ਬੜੇ ਅੱਛਾ ਤੂੰ ਸਮੁੰਦਰ 'ਚ ਨਹਾਤਾ ਕਦੀ ਦਰਿਆ 'ਚ ਵੀ ਨਹਾਤਾ ਦਰਿਆ 'ਚ ਸਮੁੰਦਰ 'ਚ ਬੜਾ ਨਹਾਤੇ ਨਹੀਂ ਭਾਈ ਦਰਿਆ ਜਾਂ ਪਾਣੀ ਦਰਿਆ ਬੜਾ ਵੱਡਾ ਹੁੰਦਾ ਵਾ ਦਰਿਆ 'ਤੇ ਨਹੀਂ ਆਪਾਂ ਕਦੀ ਗਏ ਐਵੀਆਂ ਗਲਤ ਬੋਲ ਕਾ ਤੋਂ ਬੋਲੀ ਭਾ ਤੂੰ ਕਾਹਦਾ ਨਾਂ ਸਮੁੰਦਰ ਰੱਖਿਆ ਦਰਿਆ ਵੱਡਾ ਹੁੰਦਾ ਕਿ ਸਮੁੰਦਰ ਉਹ ਦਰਿਆ ਵੱਡਾ ਹੁੰਦਾ ਵਾ ਚਲੋ ਸਮੁੰਦਰ ਤੇ ਜਦੋਂ ਮਰਜ਼ੀ ਚੱਲ ਜੂ ਹਾਂ ਸਮੁੰਦਰ ਕਰ ਲਓ ਤੁਸੀਂ ਚਾਹ ਨੂੰ ਪਾਣੀ ਸਮੁੰਦਰ ਦੇ ਆ ਸਿਆਲਕੋਟ ਅੱਲਾ ਦੇ 450 ਰੁਪਏ ਟਿਕਟ ਆ ਤੂੰ ਸਮੁੰਦਰ ਸਿਆਲਕੋਟ ਕੇ ਆ ਵੱਡੇ ਮਾਨ ਵਾਲੇ ਬਣਾ ਮੈਂ ਤੁਹਾਨੂੰ ਦੱਸਣਾ ਕਿੱਥੋਂ ਹੋ ਗਿਆ ਇਹ ਭਾਜੀ ਕਿੱਥੋਂ ਹੋ ਗਿਆ ਇਹ ਸਵੀਮਿੰਗ ਪੂਲ ਤੋਂ ਹੋ ਗਿਆ ਹੈ ਜੀ ਉਹ ਨਹੀਂ ਉਧਰ ਸਵੀਮਿੰਗ ਪੂਲ ਚ ਕਿਹੜੀਆਂ ਕਸ਼ਤੀਆਂ ਮੈਨੂੰ ਦੱਸ ਸਵੀਮਿੰਗ ਪੂਲ ਕਿਹੜੀਆਂ ਸਵੀਮਿੰਗ ਪੂਲ ਸਵੀਮਿੰਗ ਸਵੀਮਿੰਗ ਚੌਕ ਤੋਂ ਹੀ ਹਟ ਗਿਆ ਸਾ ਜਿਹੜਾ ਇਹਨਾਂ ਨੇ ਕਿਹਾ ਨਾ ਕਿ ਵਿੱਚ ਮੱਛਰੀ ਇੱਕ ਅੱਧੀ ਮੱਛਰੀ ਸੀ ਜਿਹੜਾ ਨਾ ਛੱਡੀ ਸਵੀਮਿੰਗ ਪੂਲ ਹੀ ਉੱਡਾ ਕੇ ਸੀ ਮਾਫੀ ਛਿਪ ਆ ਰਹੇ ਸੀਗੇ ਛਿਪ ਉਹ ਜਿਹੜੇ ਕਾਰੋਬਾਰ ਅੱਗੇ ਗੱਲ ਕਰ ਤੂੰ ਵੀ ਜਵੇਂ ਨਾ ਛਿਪ ਕਰਕੇ ਬਹਿ ਜਾ ਹਾਂ ਤੇ ਫਿਰ ਦਰਿਆ ਚ ਤੂੰ ਜਾਣ ਤੇ ਕੋ ਡਰਨਾ ਦਰਿਆ ਤੇ ਛੋਟਾ ਹੁੰਦਾ ਉਹ ਦਰਿਆ ਵੱਡਾ ਹੁੰਦਾ ਵਾ ਤੂੰ ਪੜਿਆ ਲਿਖਿਆ ਹੀ ਨਹੀਂ ਅੱਲਾ ਰਿਹਾ ਬੰਦੇ ਪਤਾ ਨਹੀਂ ਕਿੱਥੋਂ ਅੱਛਾ ਚੱਲ ਯਾਰ ਮਹਿਮਾਨ ਆ ਕੋਈ ਮਾਫੀ ਅੱਛਾ ਗੋਰੇ ਵੀ ਉੱਥੇ ਆਏ ਸੀ ਗੋਰੇ ਗੋਰੇ ਬੜੇ ਹੋਏ ਗੋਰੇ ਤੇ ਹਫੀ ਛਾਏ ਸੀ ਮੈਂ ਮਿੰਟ ਕ ਬਾਅਦ ਤੈਨੂੰ ਐਨੂੰ ਕਰਦਾ ਵਾ ਤੇਰਾ ਉਹ ਖਰਾਬ ਪੱਖੇ ਵਾਂਗੂ ਤੂੰ ਫਿਰ ਐਂ ਜੋ ਹੱਥ ਮਾਰਨ ਦੇ ਉਹ ਗੋਰੇ ਉੱਥੇ ਛਾਏ ਸੀ ਭਾਈ ਓਏ ਤੂੰ ਹੱਥ ਮਾਰ ਹੱਥ ਨਾ ਮਾਰੀ ਹੱਥ ਮਾਰੇ ਨੇ ਹਫੀ ਛਾਏ ਇਹਨਾਂ ਨੂੰ ਲੱਗਦਾ ਉਧਰੋਂ ਟਿਕਟ ਛੱਕਦੀ ਪੈਂਦੀ ਗੋਰੇ ਤੇ ਹਫੀ ਕਿੱਥੇ ਕਿਹੜੀ ਜਗ੍ਹਾ ਸਮੁੰਦਰ ਤੇ ਸਿਆਲਕੋਟ ਸਿਆਲਕੋਟ ਦੇ ਨਾਲ ਜਮੀਕਾ ਕਿੱਥੇ ਲੱਗਦਾ ਯਾਰ ਇਦਾਂ ਕਰੋ ਅੱਛਾ ਜਦੋਂ ਤੂੰ ਨਹਾਤਾ ਤੈਨੂੰ ਸਾਹਮਣੇ ਬੁਰਜ ਖਲੀਫਾ ਵੀ ਨਜ਼ਰ ਆਇਆ ਥੋੜਾ ਥੋੜਾ ਆ ਗਿਆ ਆ ਰਿਹਾ ਸੀ ਮੈਂ ਕਹਾਂ ਜਦੋਂ ਮੈਂ ਬਾਹਰ ਆਉਣਾ ਸੀ ਨਾ ਥੋੜਾ ਜਿਹਾ ਜਦੋਂ ਅੰਦਰ ਪੈਰ ਚੁੱਕ ਕੇ ਦੇਖਦਾ ਸੀ ਸਮੁੰਦਰ ਦੀ ਪਰਲੀ ਸਾਈਡ ਤੇ ਉਹ ਬਿਲਡਿੰਗ ਆ ਵੱਡੀ ਜੀ ਉਹ ਲੈਟਾਂ ਵੀ ਥੋੜੀਆਂ ਥੋੜੀਆਂ ਚਾਹ ਹਾਂ ਉਹ ਬੁਰਜ ਖਲੀਫਾ ਹੀ ਹਾਂ ਉਹ ਆ ਬੁਰਜ ਹਾਂ ਉਹ ਆ ਕਿੱਥੇ ਬਲਾ ਉਹ ਹੀ ਸਿਆਲਕੋਟ ਹੀ ਉਹ ਆਹੋ ਤੇ ਹੋਰ ਕਿ ਉਧਰੋਂ ਹੀ ਨਜ਼ਰ ਆਉਂਦਾ ਸੀ ਬੁਰਜ ਖਲੀਫਾ ਹੈਗਾ ਉਧਰ ਹਾਂਜੀ ਉਧਰੋਂ ਯਾਰ ਈਦ ਵਾ ਈਦ ਤੇ ਈਦ ਅੱਛਾ ਤੂੰ ਕਿੰਨੇ ਦਿਨ ਉੱਥੇ ਈਦ ਪੂਰੀ ਉੱਥੇ ਦੋ ਤਿੰਨ ਦਿਨ ਲਗਾਏ ਅਸੀਂ ਤਕਰੀਬਨ 4 ਦਿਨ ਇਹ ਡੇਢ ਦਿਹਾੜੀ ਸਮੁੰਦਰ ਤੇ ਰਹੇ ਇੱਕ ਦਿਨ ਤੇ ਅਗਲੇ ਦਿਨ 4 ਘੰਟੇ ਬਾਅਦ ਚੋਂ ਨਿਕਲ ਆਏ ਹਾਂ ਟੋਟਲ ਸਾਡਾ ਜਿਹੜਾ ਟੂਰ ਸੀ 6 ਦਿਨ ਦਾ 6 ਦਿਨ ਦਾ 6 ਦਿਨ ਕਿੰਨੇ ਦਿਨ ਦਾ 6 ਦਿਨ ਦਾ ਤੇ ਉਹਨੇ ਇੱਕ ਦਿਨ 3 ਤੇ ਤੂੰ ਛੁੱਟੀਆਂ ਕੀਤੀਆਂ 3 ਦਿਨ ਪਹਿਲੇ ਤੂੰ ਇੱਥੇ ਸੀ ਭਾਜੀ ਮੇਰੇ ਨਾਲ ਦੇ ਚਲੇ ਗਏ ਸੀ ਰਾਤਾਂ ਦੇ ਨੂੰ ਪਾ ਮੇਰੇ ਨਾਲ ਅੱਛਾ ਦਿਨ ਰਾਤ ਪਾ ਕੇ ਹਾਂਜੀ ਕੈਦੀਆਂ ਵਾਲਾ ਸਫ਼ਰ ਕੀਤਾ ਹਾਂਜੀ ਹਾਂ ਮੈਂ ਕਿਹਾ ਲਗਾ ਨਾਲੇ ਮੈਂ ਰੋਦਿਆਂ ਤੋਂ 2 ਦਿਨ ਪਹਿਲੇ ਤਾਂ ਨਿਕਲ ਗਿਆ ਹਾਂਜੀ ਤੇ ਇੱਥੇ ਕੌਣ ਸੀ ਫਿਰ ਆਖਰਲੀ ਰਿਕਾਰਡਿੰਗ ਕੱਢ ਕੇ ਇਹ 28ਵੇਂ 29ਵੇਂ ਰੋਦੇ ਮੈਂ 29ਵੇਂ ਰੋਦੇ ਨਿਕਲ ਗਿਆ ਈਦ ਵੀ ਨਹੀਂ ਕਰ ਕੀਤੀ ਈਦ ਅਸੀਂ ਉੱਥੇ ਪਰੀ ਸਮੁੰਦਰ ਤੇ ਆਏ ਹਾਏ ਹਾਏ ਉੱਥੇ ਕਾਲੀ ਸਾਹਿਬ ਆਏ ਸੀ ਛਪਿੰਦਰ ਚੋਂ ਵਾਹ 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 ਮਜ਼ਾ ਕਿਹੜੇ ਕਾਲੀ ਸਾਹਿਬ ਕਾਲੀ ਸਾਹਿਬ ਛਪਿੰਦਰ ਦੇ ਬੜੇ ਮਸ਼ਹੂਰ ਆ ਹਾਂਜੀ ਕੋ ਮੱਛੀ ਫੜ ਕੇ ਲਿਆਂਦੀ ਮੱਛੀ ਲਿਆਂਦੀ ਹੈ ਥੋੜੀਆਂ ਲਿਆਂਦੀਆਂ ਮੱਛੀ ਕਿਹਦੇ ਘੜੇ ਦੀ ਪਤਾ ਕੀ ਆ ਹੁਣ ਉਹਨਾਂ ਤਿੰਨ ਤਿੰਨ ਪਾ ਦੀਆਂ ਤਿੰਨ ਚਾਰ ਲੱਭੀਆਂ ਉਹ ਸਮੁੰਦਰ ਭਾਈ ਉਹ ਚਲਾ ਗਿਆ ਉਹਨੂੰ ਵੇਖ ਲਿਆ ਉਹਨੇ ਤਿੰਨ ਪਾ ਤੋਂ ਬਾਅਦ ਉਹਨੇ ਫੜਨੀ ਵੀ ਨਹੀਂ ਸੀ ਨਹੀਂ ਤਿੰਨ ਲਿਆਏ ਇਹ ਡਲਾ ਲਿਆਏ ਮੱਛੀ ਡਲਾ ਡੋਲਾ ਹੁੰਦੀ ਡੋਲਾ ਨਹੀਂ ਨਹੀਂ ਉਹਨੂੰ ਥੋੜਾ ਜਿਹਾ ਕਸਮ ਡਲਾ ਡਲਾ ਸੌਲ ਫੜਨੀ ਸੀ ਸੌਲ ਉਹ ਸੌਲ ਫੋਲ ਨਹੀਂ ਸੌਲ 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 ਮੱਛੀ ਜਿਹੜੇ ਕਹਿੰਦੇ ਮੱਛੀ ਸੌਲ ਬਾਕੀ ਸਭ ਮਖੌਲ ਇਹ ਕਿੱਡੀ ਹੁੰਦੀ ਹੈ ਇਹ ਛੋਟੇ ਮੁਖਤਲਿਫ ਸਾਈਜ਼ਾਂ ਦੀ ਹੁੰਦੀ ਉਹ ਭਾਈ ਜਿੱਧਰ ਅਸੀਂ ਗਏ ਸੀ ਉਧਰ ਇਹ ਘੱਟ ਹੀ ਸੀ ਉਧਰ ਨਹੀਂ ਸੀ ਇਹਨੀ ਉਧਰ ਜ਼ਿਆਦਾ ਅੰਨੀਆਂ ਮੱਛੀਆਂ ਵੀ ਦਿੰਦੀਆਂ ਨਹੀਂ ਬੜਾ ਮੋਹਨ ਜੀ ਸਮਝ ਨਹੀਂ ਮਜ਼ਾ ਨਹੀਂ ਐ ਕਰਕੇ ਪਾਣੀ ਆ ਰਿਹਾ ਸਾਡੀ ਜਾ ਰਹੀ ਸ਼ਿਪ ਤੇ ਆਏ ਹਾਏ ਨਹੀਂ ਤੇ ਅੱਛਾ ਸ਼ਿਪ ਕਰਾਇਆ ਸੀ ਤੁਸੀਂ ਕਰੂਜ਼ ਹਾਂਜੀ ਕਰੂਜ਼ 2000 ਰੁਪਇਆ ਲਿਆ ਉਹਨੇ ਭਾਈ ਕਰੂਜ਼ ਵਾਲੇ ਨੇ ਕਰੂਜ਼ ਵਾਲਾ 5-6 ਬੰਦਿਆਂ ਦਾ 6 ਬੰਦਿਆਂ ਦਾ ਨਹੀਂ 8 ਜਣੇ ਸੀ 8 ਜਣੇ ਦਾ 2000 ਲੈ ਕੇ ਸਮੁੰਦਰ ਚ ਫੜਾ ਲਿਆ ਸਾਲਮ ਲਗਿਆ ਨਾ ਉਹਨੇ ਹੋਰ ਕੋਈ ਸਵਾਰੀ ਨਹੀਂ ਭਾਈ ਉਹਨੇ 2000 ਲਿਆ ਉਹਨੇ ਕਿਹਾ ਭਾਈ ਤੁਹਾਡੇ ਲਾਵਾ ਕੋਈ ਸਵਾਰੀ ਨਹੀਂ ਪਾਵਾਂਗਾ ਕੱਲੇ ਕਹਿੰਦੇ ਨਾਲ ਹੋਰ ਵੀ ਸਵਾਰੀਆਂ ਸੀ 8 ਜਣੇ ਸੀ 6 ਅਸੀਂ ਸੀ 7 ਇੱਕ ਹੋਰ ਇੱਕ ਤੇ ਚਲਾਉਣ ਵਾਲਾ ਜਿਹੜਾ ਇੱਕ ਹਾਂਜੀ ਇੱਕ ਹੋਰ ਹੋਰ ਸਵਾਰੀ ਹੋਰ ਕੋਈ ਨਹੀਂ ਸੀ ਨਹੀਂ ਹੋਰ ਕੋਈ ਸਾਲਮ ਗਏ ਹਾਂ ਸਾਲਮ ਇੱਕ ਬੰਦੇ ਨੇ 2000 ਚ 2000 ਕਿੱਥੇ ਉੱਥੇ ਹੀ ਸਿਆਲਕੋਟ ਹੀ ਆਹੋ ਕਿੱਥੇ ਸਮੁੰਦਰ ਸਸਤਾ ਮੇਰੇ ਨਾਲ ਖਾਰਾ ਸ਼ੁਰੂ ਹੋ ਗਈ ਤੇਰੀ ਮਿਹਰਬਾਨੀ ਇੱਕ ਵੈਸੇ ਹੀ ਗੱਲ ਸਤਾ ਜੀ ਜਦੋਂ ਇਹ ਪੰਜ ਪਾਣੀ ਦੀ ਛਲ ਆਉਂਦੀ ਸੀ ਤੇ ਘਟਾ ਉੱਡਦਾ ਸੀ ਬੜਾ ਘਟਾ ਵੀ ਬੜਾ ਉੱਡਦਾ ਪਾਣੀ ਬਾਕੀ ਅੱਜ ਜੀ ਯਾਰ ਜਦੋਂ ਛਲ ਆਉਂਦੀ ਸੀ ਇਹਦੇ ਨਿੱਕੇ ਨਿੱਕੇ ਬਜਰੀ ਵੱਜਦੀਆਂ ਸੀ ਇਹਦੇ ਹਵਾ ਦੇ ਨਾਲ ਕਿਹਦਾ ਜਦੋਂ ਛਲ ਆਉਂਦੀ ਸੀ ਘਟਾ ਉੱਡਦਾ ਹਾਂ ਬੜਾ ਕਸਮੇ ਛਲ ਐ ਕਰਕੇ ਆਈ ਸਤਾ ਜੀ ਛਲ ਆਈ ਆ ਵਿੱਚ ਹੀ ਮੇਰੇ ਛਾਪਰ ਵੱਜੇ ਵਿੱਚ ਹੀ ਕਿੰਨੀਆਂ ਚੀਜ਼ਾਂ ਵੱਜੀਆਂ ਇਦਾਂ ਦੀਆਂ ਛਲਾਂ ਆਉਂਦੀਆਂ ਤੂੰ ਕਿੱਥੇ ਗਿਆ ਸੀ ਉਹ ਛਲਾਂ ਦੇ ਵਿੱਚੋਂ ਕੁਕੜੀਆਂ ਵੀ ਨਿਕਲਣ ਦਈਆਂ ਸਾਫ ਲਾਲਾ
ਚੁੱਕੀਆਂ ਨਾਲ ਦਿਆਂ ਨੇ ਮੇਰਿਆਂ ਨੇ ਮੈਂ ਕੀ ਕਰਨੀਆਂ ਸੀ ਟੋਟਲ ਕਿੰਨੀਆਂ ਸੀ ਟੋਟਲ ਚਾਰ ਸੀ ਚਾਰ ਲੱਗੀਆਂ ਹਾਂ ਚਾਰ ਪ੍ਰੂਫ ਤਾਂ ਦੇ ਦੇਣਾ ਵੀ ਇਹ ਗਿਆ ਕੇ ਨੀ ਸਮੁੰਦਰ ਚਲੋ ਜਦੋਂ ਸਮੁੰਦਰ ਦੇ ਮਤਲਬ ਬੀਚ ਜਿੱਥੇ ਹੁੰਦਾ ਜਿਹੜਾ ਕਿਨਾਰਾ ਉੱਥੇ ਖਲੋਈਦਾ ਵਾ ਤੇ ਇੰਜ ਪਾਣੀ ਆਉਂਦਾ ਪੈਰਾਂ ਚ ਜਦੋਂ ਪਾਣੀ ਵਾਪਸ ਜਾਂਦਾ ਵਾ ਪੂਰੀ ਬੋਡੀ ਜਦੋਂ ਕੀ ਹੁੰਦਾ ਵਾ ਉਦੋਂ ਨਾ ਮੈਨੂੰ ਤੇ ਜੋ ਮੈਨੂੰ ਹੋ ਰਿਹਾ ਸੀ ਮੈਂ ਆਪਣਾ ਦੱਸਦਾ ਤੁਹਾਡਾ ਪੁੱਛ ਰਿਹਾ ਮੈਂ ਕਰਕੇ ਬੀਚ ਤੇ ਖਲੋਤਾ ਸੀ ਪਾਣੀ ਆਇਆ ਮੇਰੇ ਵੱਲੋਂ ਤੇ ਬਾਅਦ ਚੋਂ ਪਿੱਛੇ ਨੂੰ ਗਿਆ ਮੇਰੀਆਂ ਲੱਤਾਂ ਵੀ ਨਾਲ ਹੀ ਖਿੱਚੀਆਂ ਗਈਆਂ ਫਿਰ ਮੈਂ ਬਾਅਦ ਚੋਂ ਨਿਕਲ ਕੇ ਬੜੀ ਮੈਂ ਬਾਹਰ ਆ ਗਿਆ ਹਾਂ ਭਾਈ ਉੱਥੇ ਤਾਂ ਪਾਣੀ ਵੀ ਬਹੁਤ ਸਪੀਡ ਨਾਲ ਹੁੰਦਾ ਵਾ ਸਹੀ ਗੱਲ ਹਾਂਜੀ ਜਿੱਥੇ ਤੁਸੀਂ ਗਏ ਉੱਥੇ ਇੰਨੀ ਕੁ ਛਾਲ ਹੋਣੀ ਹੈ ਜਿੱਥੇ ਮੈਂ ਗਿਆ ਸੀ ਛਾਲ ਆਉਂਦੀ ਸੀ ਜਾਂਦੀ ਫਿਰ ਦੋ ਤਿੰਨਾਂ ਦਿਨਾਂ ਬਾਅਦ ਛਲ ਆਉਂਦੀ ਸੀ ਕਹਿੰਦੀ ਮੇਰੇ ਬੱਚੇ ਵੀ ਆ ਰਹੇ ਬਹਿ ਜਾਂਦੇ ਅੱਛਾ ਦੋ ਦਿਨ ਬਾਅਦ ਛਲ ਐਡੀ ਵੱਡੀ ਛਲ ਉੱਥੇ ਦੀ ਛਾਲ ਹੀ ਮਸ਼ਹੂਰ ਆ ਕਹਿੰਦੇ ਤੂੰ ਗਿਆ ਛਲ ਨੇ ਆਣਾ ਕਿੱਥੇ ਬੁਲਾ ਕਿੱਥੇ ਸਿਆਲਕੋਟ ਯਾਰ ਉੱਥੇ ਹੀ ਸਿਆਲਕੋਟ ਹੀ ਆ ਯਾਰ ਤੂੰ ਦੱਸ ਈਦ ਕਿੱਦਾਂ ਲੰਘੀ ਹਾਂਜੀ ਬਹੁਤ ਅੱਛਾ ਮੁਕਤਸਰ ਦੀ ਦੱਸ ਕਿੱਥੇ ਕਿੱਥੇ ਗਿਆ ਸਿਰ ਬਸ ਘਰਦਿਆਂ ਦੇ ਨਾਲ ਹੀ ਘਰ ਹੀ ਮਹਿਮਾਨ ਸਾਰੇ ਭੈਣ ਭਰਾ ਆ ਗਏ ਸੀ ਅੱਛਾ ਰੋਣ ਕਿਉਂ ਲੱਗ ਪਿਆ ਨਾਲ ਗੱਲ ਦੱਸਦਾ ਨਹੀਂ ਨਹੀਂ ਦੱਸ ਤੂੰ ਸਿੱਧਾ ਗੱਲ ਦੇ ਖੁਸ਼ੀ ਨਾਲ ਦੱਸਣ ਦੇ ਖੁਸ਼ੀ ਨਾਲ ਆ ਦੇਖ ਨਾਦਰੀ ਨਾਲ ਦੁਬਾਰਾ ਪਿੱਛੇ ਕਰ ਕੇ ਇਹਦੀ ਸ਼ਕਲ ਵੇਖੀ ਵੀ ਮੈਂ ਤੈਨੂੰ ਈਦ ਦਾ ਪੁੱਛਿਆ ਤੂੰ ਰੋਣ ਲੱਗ ਪਿਆ ਕਿੱਥੇ ਜਾਣਾ ਜੀ ਮੈਂ ਉਹ ਸਰ ਸੱਚ ਬੋਲਣ ਵਾਲਾ ਇਦਾਂ ਹੀ ਲੱਗਦਾ ਜਿੱਦਾਂ ਰੋ ਰਿਹਾ ਉਹ ਝੂਠ ਮਜ਼ੇ ਦਾ ਤੂੰ ਵੀ ਕੋਈ ਕਰ ਦੇ ਤੂੰ ਵੀ ਕਿਸੇ ਸਮੁੰਦਰ ਪਾ ਦੇ ਇੱਥੇ ਕਿਤੇ ਨਹੀਂ ਨਹੀਂ ਇੱਥੇ ਸ਼ੇਖਪੁਰੇ ਦੇ ਕੋਲ ਨਹੀਂ ਮੈਂ ਉਹ ਦੇ ਪਹਾੜੀ ਪਾ ਦੇ ਨਾਲ ਆਪਣੇ ਨਹੀਂ ਮੇਰੀ ਤੇ ਕਮੇਟੀ ਨਿਕਲੀ ਸੀ ਤਾਂ ਸਾਰੇ ਕਦਰ 7500 ਦੀ ਹਾਂ 7500 ਦੀ ਅਸੀਂ ਪੂਰੀ ਇੰਜੋਇਮੈਂਟ ਕਰਕੇ ਪੂਰਾ ਨਹੀਂ ਫੈਸਲਾਬਾਦ ਤੋਂ ਬਾਹਰ ਗਿਆ ਕਿਤੇ ਨਹੀਂ ਕਿਤੇ ਨਹੀਂ ਕਿਤੇ ਨਹੀਂ ਗਿਆ ਫੈਸਲਾਬਾਦ ਉਹਦੀ ਕਿਹੜਾ ਕਮੇਟੀ ਨਿਕਲੀ ਸੀ ਉਹ ਕਹਿੰਦੀ ਜਾਂਦਾ ਨਹੀਂ ਕਮੇਟੀ ਉਸਤਾਦ ਜੀ 7500 ਚ ਕਿੱਥੇ ਫਿਰ ਸਕਦਾ ਬੰਦਾ ਯਾਰ ਇਹ ਕਿੱਦਾਂ ਮੁਮਕਿਨ ਹੈ ਮੈਨੂੰ ਨਾਲੇ ਸਿਆਲਕੋਟ ਦੇ ਵਿੱਚ ਯਾਰ ਬਾਕੀ ਸਾਰਾ ਕੁਝ ਮੰਨ ਗਿਆ ਤੂੰ ਜੋ ਨਹੀਂ ਗਿਆ ਭਾਈ 7500 ਦਾ ਟੈਨਸ਼ਨ ਲਈ ਇਕੱਠੇ ਵਰਤੋਂ ਨਾ ਇਕੱਠੇ ਰਲ ਮੇਰੇ ਵੀ ਘੱਟ ਲੱਗਦੇ ਮੁਲਤਾਨ ਚ ਕੀ ਹੈ ਮੁਲਤਾਨ ਸ਼ੇਖਪੁਰਾ ਕਿਤਾਬਾਂ ਉਹ ਤਾਂ ਸਿਰਫ ਵੇਚਦੇ ਸੀ ਉਹ ਕਿਹੜਾ ਪੜੀ ਅੱਛਾ ਮੇਰੇ ਹਿਸਾਬ ਨਾਲ ਜਿੰਨੀ ਦੇ ਵਿਹਲੇ ਬੈਠੇ ਰਹਿੰਦੇ ਪੜੀ ਜਾਂਦੇ ਮੈਂ ਕਿਤਾਬ ਦਾ ਸਿਰਫ ਨਾਮ ਪੜ੍ਹਦਾ ਸੀਗਾ ਤੇ ਅੱਗੋਂ ਮੈਨੂੰ ਪਤਾ ਚੱਲ ਜਾਂਦਾ ਸੀ ਇਹ ਕਿਹੜੀ ਕਿਤਾਬ ਅੱਗੋਂ ਪਤਾ ਚੱਲ ਜਾਂਦਾ ਸੀ ਨਾਮ ਪੜ੍ਹ ਕੇ ਲੱਗ ਗਈ ਜਦੋਂ ਸਾਲਿਆ ਪਤਾ ਵੀ ਕਿਹੜੀ ਕਿਤਾਬ ਇਹ ਕਿਹੜੀ ਤੂੰ ਬਕਵਾਸ ਕਰ ਗਈ ਭਾਈ ਮੈਂ ਸਿਰਫ ਕਿਤਾਬ ਦਾ ਨਾਮ ਪੜ੍ਹਦਾ ਸੀ ਮੈਨੂੰ ਪਤਾ ਲੱਗਦਾ ਸੀ ਇਹ ਕਿਹੜੀ ਕਿਤਾਬ ਮਤਲਬ ਮਾਸ਼ਰ ਤਲੂਮ ਦੀ ਕਿਤਾਬ ਦੇ ਉੱਤੇ ਲਿਖਿਆ ਮੈਂ ਮਾਸ਼ਰ ਤਲੂਮ ਤੇ ਮੈਂ ਪੜ੍ਹਾ ਮਾਸ਼ਰ ਤਲੂਮ ਤੇ ਮੈਂ ਸੋਚਣਾ ਵਾ ਵੀ ਇਹ ਕਿਹੜੀ ਕਿਤਾਬ ਯਾਰ ਮਾਸ਼ਰ ਤਲੂਮ ਦੀ ਕਿਤਾਬ ਪਈ ਇਹ ਕਿਹੜੀ ਕਿਤਾਬ ਐਸਾ ਪਾਗਲ ਰਿਆਜ਼ੀ ਦੀ ਕਾਪੀ ਪਈ ਹੈ ਹਾਂ ਉਹਦੇ ਉੱਤੇ ਲਿਖਿਆ ਵੀ ਰਿਆਜ਼ੀ ਹਾਂਜੀ ਤੇ ਫਿਰ ਉਸਤਾਦ ਜੀ ਨੂੰ ਪੁੱਛੋ ਬਾਦਸ਼ਾਹੀ ਮਸਜਿਦ ਕਿਹੜੇ ਸ਼ਹਿਰ ਬਾਦਸ਼ਾਹੀ ਮਸਜਿਦ ਕਿਹੜੇ ਸ਼ਹਿਰ ਚ ਵੇਖ ਲਾ ਫਿਰ ਇਹ ਜਿਹੜੇ ਨਹੀਂ ਪਤਾ ਆਪਣੇ ਵੱਲੋਂ ਨਾ ਉਹ ਸਵਾਲ ਪੁੱਛਣ ਦੇ ਜਿਹਦਾ ਮੈਨੂੰ ਨਹੀਂ ਪਤਾ ਨਹੀਂ ਪਤਾ ਹੈ ਕੌਣ ਇਹਨਾਂ ਦੀਆਂ ਅੱਖਾਂ ਚਨਿਓਟ ਬਸ ਦੁੱਬ ਕੇ ਮਰ ਜਾ ਸਵਾਲ ਲਾ ਬਾਦਸ਼ਾਹੀ ਮਸਜਿਦ ਅੱਛਾ ਇਹ ਦੱਸ ਜਦੋਂ ਬਾਦਰ ਸ਼ਾਹ ਜ਼ਫਰ ਤੇ ਹਮਲਾ ਆਇਆ ਸੀ ਉਹਨੂੰ ਕਿਹੜੇ ਸ਼ਹਿਰ ਦੇ ਵਿੱਚ ਕੈਦ ਕੀਤਾ ਸੀ ਸਮੁੰਦਰੀ ਲਈਏ ਲਈਏ ਤੇ ਸਮੁੰਦਰੀ ਸਮੁੰਦਰੀ ਹਾਂ ਸਮੁੰਦਰੀ ਕਹਿੰਦੇ ਖੜਿਆ ਸੀ ਸ਼ਾਲਾਮਾਰ ਬਾਗ ਕਿੱਥੇ ਆ ਇਹ ਸ਼ਾਲਾਮਾਰ ਬਾਗ ਨਹੀਂ ਨਹੀਂ ਤੂੰ ਨਾ ਦੱਸ ਇੱਦਾਂ ਮੈਨੂੰ ਭੁੱਲ ਜਾਣਾ ਸ਼ਾਲਾਮਾਰ ਬਾਗ ਹਰਜਾਣੇ ਆ ਮੇਰਾ ਹਰਜਾਣੇ ਹਰਜਾਣਾ ਵਾ ਹੈ
मोटरवे तो उतरो पिंड आंदा बाठा पिंड ਟੋਬਾ ਟੈਸਿੰਗ ਉਧਰ ਟੋਬਾ ਟੈਸਿੰਗ ਤੇ ਉਧਰ ਕੋਣ ਕਿੱਧਰ ਉਧਰ ਜਾਣਾ ਵਾਲਾ ਯਾਰ ਤੋ ਮਾਫੀ ਦੇ ਯਾਰ ਖੁਦਾ ਮਾਫੀ ਕੀ ਫਿਰ ਨਾ ਮੈਨੂੰ ਪੁੱਛਿਆ ਆਪੀ ਸਵਾਲ ਪੁੱਛ ਲੈ ਜਿੱਦਰ ਪੁੱਛ ਲਿਆ ਤੇ ਤੂੰ ਸਾਨੂੰ ਜ਼ਲੀਲ ਕਰਨਾ ਇਹ ਸੱਚ ਕੜਬੜਾ ਤੁਸੀਂ ਤਾਂ ਕੜਬੜਾ ਕੜਬੜਾ ਕਿੰਨਾ ਸੱਚ ਕੜਬੜਾ ਹੁੰਦਾ ਓਏ ਕੜਬੜੇ ਅੱਛਾ ਖਾਦਾ ਕੀ ਕੀਤੇ ਖਾਦਾ ਬੜਾ ਕੁਛ ਅਸੀਂ ਇੱਥੋਂ ਵੀ ਲੇਜ਼ਾਂ ਵਗੈਰਾ ਇਹ ਉਹ ਜਿਹੜੇ ਫੂਡ ਕਰਦੇ ਹੁੰਦੇ ਆ ਸਫ਼ਰ ਦੇ ਦੌਰਾਨ 7500 ਰੁਪਏ ਦੇ ਵਿੱਚ ਮਾਮਾ ਭਾਜੀ ਨੈਥਲੇ ਦੇ ਡਾਲੇ ਸੀ ਤਿੰਨ ਪਾਣੀ ਦੇ ਨੈਥਲੇ ਦਾ ਕਿਹੜਾ ਡਾਲਾ ਹੁੰਦਾ ਬੈਂਟ ਯਾਰ ਨੈਥਲੇ ਦੇ ਡਾਲੇ ਭਾਜੀ 6 ਬੋਤਲਾਂ ਨੂੰ ਅਸੀਂ ਡਾਲਾ ਹੀ ਕਹਿੰਦੇ ਤੁਸੀਂ ਪੈਟ ਕਹਿੰਦੇ ਆ ਸਾਰਾ ਆ ਸਹੀ ਨਾਲ ਪੈਪਸੀ ਦੇ ਪੈਕਟ ਵੀ ਫੜ ਲਏ ਸੀ ਮੈਂ ਹਾਂ ਲੇਜ਼ਾਂ ਸੀ ਨਾਲ ਆਪਣੀ ਡਰੈਸਿੰਗ ਸੀ आपके बारे में आपने ईद कैसे गुजारी मेरी ईद भाएं चांद रात नूं मैं जेड़े कपड़े च हैगा सी उहदे कपड़े चांद रात ईद का पूरा दिन उन्हां कपड़िया च उस तो बाद अगले दिन रात नूं मैं नहा के कपड़े पा के निकले क्योंकि दो दिन तरह मैं तबीयत नहीं सही करी इसको हम यही सोफा यही सारा कुछ नहीं तो इसको हम मंबा याल किसी के हैं नहीं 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 मंबा याल यार देख मेरी गल सुन मैं तेनों एक गल दसा मैं तेनों कह रहा वहां के अज तक मैं कहता तुझे क्या सानू ईद नहीं दी ते मैं क्या एक रूटीन तो हट के आया सी ते क्योंकि जिन्होंने अल्लाह ने दिता ना उन्होंने बहुत उन्होंने बहुत ज्यादा जरूरत सी बहुत सारे भरावान रिश्तेदारों इर्द गिर्द बहुत सारे ਤੁਹਾਡੀ ਤੇ ਅੱਲਾਹ ਦਾ ਸ਼ੁਕਰ ਹੈ ਸੈਲਰੀ ਵੀ ਹੈਗੀ ਹੈ ਸਾਰਾ ਕੁਛ ਹੈਗਾ ਬਹੁਤ ਸਾਰੇ ਐਸੇ ਬੰਦੇ ਸੀ ਜਿਹੜੇ ਵਿਚਾਰੇ ਈਦ ਤੇ ਮਤਲਬ ਇੱਕ ਜੁੱਤੀ ਤੱਕ ਬੱਚੇ ਆਪ ਨਹੀਂ ਬੰਦਾ ਮਰਦਾ ਪਤਾ ਕਿਦੋਂ ਆ ਜਦੋਂ ਬੱਚੇ ਖੜਾ ਨਜ਼ਰ ਆਉਂਦਾ ਨਾ ਉਹ ਕੁਛ ਨਹੀਂ ਕਹਿ ਰਿਹਾ ਕੈਸੀ ਗੱਲ ਆ ਉਸਤਾਦ ਬੱਚਾ ਕੁਛ ਨਹੀਂ ਕਹਿ ਰਿਹਾ ਹੁੰਦਾ ਤੁਹਾਨੂੰ ਕਿ ਪਾਪਾ ਮੈਂ ਜੁੱਤੀ ਲੈਣੀ ਮੈਂ ਬੂਟ ਲੈਣੇ ਮੈਂ ਕੱਪੜੇ ਲੈ ਕੇ ਦਿਓ ਨਹੀਂ ਉਹ ਚੁੱਪ ਹੁੰਦਾ ਤੁਸੀਂ ਆਪ ਮਰ ਜਾਂਦੇ ਆ ਸੋਚ ਕੇ ਇਹ ਕੈਸੀ ਲੌਜਿਕ ਆ ਸਹੀ ਗੱਲ ਆ ਨਾ ਤੁਹਾਡਾ 2 ਸਾਲ ਦਾ ਬੱਚਾ ਉਹਨੇ ਤੁਹਾਨੂੰ ਕਹਿਣਾ ਵੀ ਈਦ ਕੀ ਹੁੰਦੀ ਕੀ ਹੁੰਦਾ ਸਾਰਾ ਕੁਛ लेकिन तुसी बर्दाश्त नहीं करते वजह तो तुसी पता नहीं की कर लेंगे पहली तो भैन सब तो जी मेरी ईद खराब हुई ना वो मेरा नंबर बंद हो गया दिवे तो आई सैकेंड गल कि ईद सी मैं नंबर नवा लै नहीं सकता उत्तों मेरे को एक मिसटेक ऐसी हुई तेन मैं दसा तू तो हस हस अथरू आ जाते रहे भाई मैं हूँ नंबर बदलना सी मेरा नंबर ऑन हो गया तो मैं एक नंबर कढ़िया मैं अपने एक दोस्त नूं फोन किया जोंग वाले नूं ये वो सारा कुछ करके उन्हें बेचारे ने पता नहीं किदां कर करके सिस्टम ऑनलाइन कह के अपना पता नहीं किदां करके ना उन्हें एक बार मैं चलती सिम देती गोल्डन नंबर की ठीक है जी बड़ी गल हाँ जी उन्हें देती उस तो बाद उन्हें कहा भैणा आना सिम तो तुम बाद नाम अपने करा लेना नाम किसी होर दी मैं ओके डन मैं सिम लै ली सिम लैके तो मैं उस ना हूँ वट्सएप चेंज कर रहा मतलब वट्सएप का चेंज नंबर हों मैं चेंज नंबर किया उन्ने मैंने एक ऑप्शन पूछा जोड़ा तलीम की कमी होंगी ना वो कितने कितने जलील कराती उन्हें मैंने एक ऑप्शन पूछा कि हूँ मैं अपनी वालों लुकन लगा वा जिन्या को नंबर चला गया ना कल आ रही मैं उन्होंने को लुकन लगा वा प्राइवेसी जिन्हें चेंज कर लगा ना तो उस तो बाद मैं जिन्होंने देंगा वो आएगा उन्हें मैंने एक ऑप्शन पूछा कि इस तेरे वट्सएप से फोन च जिन्हें कॉन्टैक्ट आ सारे तेरा नवा नंबर भेज दा साढ़े 300 लग गई मैं एक मिनट साढ़े 300 लग गई मैं क्या ये क्यों ऐसे मैं देखा मैं बेड़ा करो मेरे मौला मैं वो भी फिर कढ़ती फिर उन्होंने मैं फोन किया कहना हाँ जी मैं यार वो भी मिस हो गई मिस हो गई वो भी नहीं चली फिर भाई एक होर सिम मैं ली वो फिर मैं बड़े ध्यान ना पा के तो मैं इन्ना ए मैं मेरी पूरी ईद इस तरह जलील की गई मैं तो बस ओल्ड हाउस चला गया सारे जिन्हें भी बजुर्गों से जो कोई ईद तकसीम करनी सी वो की बस वो
ਤੁਸੀਂ ਤਾਂ ਕਹਿ ਰਹੇ ਹੋ ਇਹਨਾਂ ਸੈਲਰੀ ਵੀ ਨਹੀਂ ਲਿੱਤੀ। ਓਲਡ ਹਾਊਸ 'ਚ ਜਿਹੜੇ ਹੁੰਦੇ ਨੇ ਨਾ ਬਜ਼ੁਰਗ, ਉਹ ਤਰਸ ਰਹੇ ਹੁੰਦੇ ਕਿ ਸਾਡੀ ਔਲਾਦ ਆਵੇ। ਇਹ ਉੱਥੇ ਨੂੰ ਚਲਾ ਗਿਆ, ਪਹਿਲੇ ਕਿਉਂ ਛੱਡ ਗਿਆ? ਨਹੀਂ ਨਹੀਂ, ਇਹ ਉੱਥੇ ਚਲਾ ਗਿਆ, ਇਹ ਚਲਾ ਗਿਆ ਜਦੋਂ ਇਹਨੇ ਦੇਖਿਆ, ਇਹਨੇ ਰਚਾਇਆ ਉਹਨਾਂ ਨੂੰ ਕਰਕੇ। ਉਸ ਤੋਂ ਬਾਅਦ ਉਹਨਾਂ ਕੋਲ ਦੋ ਦੋ ਚਾਰ ਚਾਰ ਸੌ ਸਾਰਿਆਂ ਬਾਬਿਆਂ ਤੋਂ ਲੈ ਕੈਸਾ ਬੇਗੈਰ ਉਹਨਾਂ ਨੇ ਦੇਣੇ ਕਿਹਨੂੰ ਸੀ? ਗੱਲ ਤਾਂ ਤੁਹਾਡੀ ਸਹੀ ਹੈ ਭਾਈ ਜੀ, ਨੇ ਇਹ ਉਹਨਾਂ ਨੂੰ ਦੇਣ ਨਹੀਂ ਗਿਆ। ਮੈਂ ਕਿਹਾ ਉਹਨਾਂ ਨੇ ਕਿਹਨੂੰ ਦੇਣੇ ਸੀ? ਔਰ ਇਹਨੂੰ ਪੂਰੀ ਰੈਕੀ ਸੀ ਕਿ ਵੀ ਇਸ ਟਾਈਮ ਬਹੁਤ ਦੁਨੀਆ ਜਾ ਕੇ ਉਹਨਾਂ ਨੂੰ ਦੋ ਦੋ ਚਾਰ ਚਾਰ ਹਜ਼ਾਰ ਪੰਜ ਹਜ਼ਾਰ ਦੇ ਕੇ ਉਹਨਾਂ ਦੇ ਕੋਲ ਹੋਣੇ ਨੇ। ਇਹ ਉਹਨਾਂ ਵਿਚਾਰਿਆਂ ਕੋਲ, ਬਜ਼ੁਰਗਾਂ ਕੋਲੋਂ 400-500 ਉਹਨਾਂ ਨੂੰ ਸਾਰੇ ਆਈਟਮਾਂ ਕਰ ਰਿਹਾ ਉੱਥੇ। ਹੋਰ ਫਿੱਟੇ ਮੂੰਹ ਤੇਰਾ ਢੋਲੇ ਖਾਏ ਨਹੀਂ। ਸਹੀ ਗੱਲ, ਸਹੀ ਗੱਲ ਆ। ਭੋਲੇ ਖਾ ਤੇਰੀ ਈਦ ਕਿੱਦਾਂ ਲੰਘੀ? ਅੱਛਾ ਚੌਕੀ ਇਹਦੀ 100 ਕਿ ਨੰਗੀ, ਮੇਰੀ 50 ਕਿ ਨੰਗੀ? 100-50 ਲਓ ਜੀ। ਭੋਲੇ ਖਾਂ ਸਾਡੇ ਨਾਲ ਸੀ, ਸਾਨੂੰ ਈਦ ਮਿਲਣ ਆਇਆ ਸੀ, ਤੇ ਯਾਸਰ ਵੀ ਆਇਆ ਸੀ, ਹੋਰ ਵੀ ਸਾਡੇ ਦੋਸਤ ਆਏ ਨੇ ਲਾਹੌਰੋਂ। ਠੀਕ ਆ ਜੀ, ਤੇ ਨਾਜ਼ਰੀਨ ਲਓ ਜੀ, ਆਪਣਾ ਬਹੁਤ ਖਿਆਲ ਰੱਖਣਾ ਅੱਜ ਦਾ ਪ੍ਰੋਗਰਾਮ ਦਿਨਾਂ ਦਾ। ਇਨਸ਼ਾਅੱਲਾ ਤਾਲਾ ਐ ਹੋਰ ਕੋਈ 10-15 ਦਿਨਾਂ 'ਚ ਨਾ ਕੋਈ ਸੈਟਅਪ ਸੁਟਅਪ ਕੁਛ ਥੋੜ੍ਹਾ ਜਿਹਾ ਚੇਂਜ ਕਰਾਂਗੇ, ਮਾਹੌਲ ਥੋੜ੍ਹਾ ਚੇਂਜ ਕਰਾਂਗੇ। ਅਤੇ ਆਪਣਾ ਬਹੁਤ ਖਿਆਲ ਰੱਖਿਓ। ਫਿਰ ਇੱਕ ਵਾਰੀ ਤੁਹਾਨੂੰ ਗੁਜ਼ਸਤਾ ਈਦ ਮੁਬਾਰਕ ਸਾਰਿਆਂ ਨੂੰ, ਅਤੇ ਲਵ ਯੂ, ਥੈਂਕ ਯੂ, ਅੱਲਾ ਹਾਫਿਜ਼।